गुड मॉर्निंग टू ऑल. मैं माई सेल्फ गुरप्रीत कौर, गवर्नमेंट ITI वूमेन मोगा. तुम मेरा आज का टॉपिक है ई कॉमर्स एंड इट्स एडवांटेजेस. सब तो पहले मैं अपनी ITI की थोड़ियां जी पिक्स लिया ने वो दिखा रही हूँ. मोगा शहर के GT रोड से यह स्थित है जी. नाली नोडल ITI के कैंपस के दोनों ITI ने, बॉयज भी गर्ल्स दियाँ भी. वूमेन ITI विच कटाई सिलाई कढ़ाई का, ड्रैस मेकिंग, बेसिक कॉस्मेटोलॉजी ते कोपा का कोर्स जिहड़ा करवाया जाता, एक एक साल दे कोर्स ने. उस तो बाद असी गल करांगे जी जिहड़ा पंजाब सरकार ने चलाया मिशन फतेह. मिशन फतेह क्यों चलाया गया? क्योंकि ये साड़ी जिहड़ी है महामारी चल रही है, महामारी चल रही है उसनों कंट्रोल करन दे विच, उस ते जित प्राप्त करन दे विच. टू द पीपल ऑफ पंजाब इन डिफीटिंग द एपिडेमिक इन एन एफर्ट ऑन एफर्ट टू कॉन्कर मिशन वी आर फेसिंग ग्रेट डिफिकल्टीज. इट इज अ मिशन ऑफ द पीपल बाय द पीपल एंड फॉर द पीपल. की मीनस है कि ये कि लोगों का लोगों लिए तो लोगों द्वारा बनाया गया. ये कादे वास्ते? क्योंकि ये साड़ियाँ जड़ियाँ प्रॉब्लम्स काफ़ी आ रही, जिदा सोशल डिस्टेंस भी है, साढ़े मास्क दी, हैंड वॉश, ये सारा कुछ की है. सरकार ने एक मिशन फतेह बनाया जिहदे विच लोगों नूं अवेयर करन दे वास्ते ये मिशन चलाया गया कि अपने जड़े ने अवेयर रहो तुसी इस कोरोना वायरस दे उत्ते जित प्राप्त करन दे लई. इहदे वास्ते कुछ पॉइंट्स ने जिदा कि वेयरिंग मास्क, हैंड वॉशिंग, मेनटेनिंग सोशल डिस्टेंस, केयरिंग फॉर द एल्डरी, मीनस कि अपने वड्डियां दा जिहड़ा वा तुसी उहनां दा ख्याल रखो. जिहड़े लोग बाहर जिन्हां नूं कोरोना वायरस होया होया, जिहड़े कोरोना नाल पीड़ित लोग ने, उन्हां तों दूर रहो. ते जिहड़े लॉकडाउन दे विच सरकार ने 8वां पॉइंट मेरा रिस्ट्रिक्शन एंड पेनल्टीज फॉर वायलेंस ड्यूरिंग लॉकडाउन 5.0. इहदा की मतलब है कि जिहड़े लोगों ने जिहड़ा क्योंकि उलंघना करते हैं रूल्स की, उलंघना करते हैं जो उन्होंने पलैंटी क्यों पाई है, क्योंकि असी जिहड़ा उहदे तों पलैंटी तों जेकर बचांगे कि असी कहे कि असी जिहड़ा फाइन नहीं देना, तो उस वास्ते भी कई लोग हुंदे ने जिहड़े सोचदे ने कि फाइन दे दांगे चलो. लेकिन फाइन रख्या होया वा सरकार ने कि इस जिहड़ा इहदी उलंघना करूगा उहनूं फाइन लगूगा. डिटेक्ट पेशेंट विद COVID-19 वायरस यूजिंग द कोवा ऐप एंड मेनटेन अ सेफ डिस्टेंस फ्रॉम दैम. एक कोवा ऐप जिहड़ी है पंजाब सरकार ने चलाई है जिहदे थ्रू की है असीं अपना आले दुआले देख सकते हैं कि कोरोना नाल पीड़ित जिहड़े व्यक्ति हैगे ने उह जिहड़े आसे पासे साडे किन्नी क दूरी ते, असीं उहनां तों किदां डिस्टेंस बना के रखणा. इसलिए असी जिहड़ा वे इकट्ठे होके लास्ट पॉइंट मेरा कलेक्टिवली फाइट अगेंस्ट, ये पॉइंट दे विच की कह रहे हैं कि साढ़े सारे जाने असी इकट्ठे होके इस जिहड़ी है जित प्राप्त करनी है. असी इकट्ठे होके समाजिक तौर पर जिहड़ी है कोरोना दे उत्ते जित प्राप्त करांगे. दिस इज द ट्रू एंड ट्रू रिफ्लैक्शन ऑफ दिस पंजाबी स्पिरिट ऑस सो दैट वी कैन एंड दिस एपेडेमिक एंड बिकम अ विक्ट्री. मीनस कि असी जित प्राप्त ता ही कर पावांगे इस करोना ते जेकर असी सरकार दा प्रॉपरली सहयोग देवांगे, और जिहड़ियां गल्लां सरकार सानू दस रही असी उहनूं अपनी लाइफ दे विच खुद लैके आईए ते उहनां दा पालना करिए, हैंड वॉश करिए, मास्क लगा के बाहर जाइए, 1 तों 2 मीटर की दूरी आपस दे विच बना के रखिए. स्टे होम स्टे सेफ. ते जेकर तुसी होम दे विच रहोंगे, अपने घर दे विच रहोंगे, बहुत जरूरी काम आ ਤਾਂ ਤੁਸੀਂ ਬਾਹਰ ਨਿਕਲੋ, ਅਦਰਵਾਈਜ਼ ਤੁਸੀਂ ਘਰ ਦੇ ਵਿੱਚ ਹੀ ਰਹੋ. ਛੋਟੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਾਹਰ ਜਾਣ ਤੋਂ ਤੁਸੀਂ ਜਿਹੜਾ ਅਵੋਇਡ ਕਰੋ. ਅਗਲਾ ਜਿਹੜਾ ਹੈਗਾ ਜੀ ਕੋਵਾ, ਪੰਜਾਬ ਨੇ ਕੋਵਾ ਐਪ ਜਿਹੜੀ ਕਰਵਾਈ ਹੈ ਸਾਰੇ ਜਿਹੜੇ ਮੋਬਾਈਲ ਦੇ ਉੱਪਰ ਤੁਸੀਂ ਡਾਊਨਲੋਡ ਕਰ ਸਕਦੇ ਹਾਂ ਇਹਨੂੰ, ਔਰ ਇਹਦੇ ਥਰੂ ਤੁਸੀਂ ਆਪਸ ਦੇ ਇਹਦੇ ਅਵੇਅਰ ਹੋ ਸਕਦੇ ਹੋ. ਸਾਰੀਆਂ ਇਹਦੇ ਵਿੱਚ ਦੱਸਿਆ ਹੋਇਆ ਤੁਹਾਨੂੰ ਕਿ ਤੁਸੀਂ ਕਿੱਦਾਂ ਜਿਹੜਾ ਕਰੋਨਾ ਤੋਂ ਬਚਾਵ ਕਰ ਸਕਦੇ ਹਾਂ, ਔਰ ਕਿਵੇਂ ਤੁਸੀਂ ਇਹਦੇ ਤੋਂ ਜਿਹੜੇ ਕਰੋਨਾ ਪੀੜਿਤ ਲੋਕਾਂ ਨੇ ਉਹਨਾਂ ਤੋਂ ਡਿਸਟੈਂਸ ਬਣਾ ਕੇ ਰੱਖ ਸਕਦੇ ਹਾਂ. ਕਿਉਂਕਿ ਸਾਨੂੰ ਇਹਦੇ ਵਿੱਚ ਦੱਸਿਆ ਜਾਂਦਾ ਕਿ ਆਲੇ ਦੁਆਲੇ ਦੇ ਤੁਹਾਡੇ ਕਿੰਨੀ ਕੁ ਦੂਰੀ ਦੇ ਉੱਤੇ ਜਿਹੜਾ ਕਰੋਨਾ ਵਾਇਰਸ ਨਾਲ ਪੀੜਿਤ ਵਿਅਕਤੀ ਹੈਗਾ. ਉਸ ਤੋਂ ਬਾਅਦ ਮੈਂ ਗੱਲ ਕਰਾਂਗੀ ਜੀ ਵਿਰਚੁਅਲ ਜੋਬ ਫੇਅਰ ਦੀ. ਵਿਰਚੁਅਲ ਜੋਬ ਫੇਅਰ ਜਿਹੜਾ ਕਿ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ. ਪਹਿਲਾਂ ਅਸੀਂ ਜਿਹੜਾ ਕਿ ਆ ਲਾਈਨ ਦੇ ਵਿੱਚ ਲਾ ਕੇ ਘਰ ਘਰ ਰੋਜ਼ਗਾਰ ਦੀ ਮੁਹਿੰਮ ਜਿਹੜੀ ਸਰਕਾਰ ਨੇ ਪਹਿਲਾਂ ਹੀ ਚਲਾਈ ਹੋਈ ਹੈ, ਅਸੀਂ ਜਿਹੜਾ ਰੋਜ਼ਗਾਰ ਮੇਲੇ ਅਲੱਗ ਅਲੱਗ ਡਿਸਟ੍ਰਿਕਟ ਦੇ ਵਿੱਚ ਸਟੇਟ ਲੈਵਲ ਦੇ ਉੱਤੇ ਲਗਾਏ ਜਾਂਦੇ ਸੀ. ਲੇਕਿਨ ਹੁਣ ਜਿਹੜਾ ਮਾਹੌਲ ਚੱਲ ਰਿਹਾ, ਲੋਕਡਾਊਨ ਦਾ ਮਾਹੌਲ ਚੱਲ ਰਿਹਾ, ਤੇ ਇਸ ਦੇ ਵਿੱਚ ਬਾਹਰ ਜਾਣਾ ਜਾਂ ਸੋਸ਼ਲ ਡਿਸਟੈਂਸ ਨੂੰ ਫੋਲੋ ਕਰਦਿਆਂ ਹੋਇਆ ਸਰਕਾਰ ਨੇ ਵਿਰਚੁਅਲ ਜੋਬ ਫੇਅਰ ਜਿਹੜਾ ਤਿਆਰ ਕੀਤੀ, ਇਹਦੇ ਵਾਸਤੇ ਮੇਲ ITs ਆਪਣੀ ਵੈਬਸਾਈਟਸ ਤਿਆਰ ਕੀਤੀਆਂ ਹੋਈਆਂ ਨੇ. ਔਰ ਜਿਹੜਾ ਇੰਪਲੋਇਰ ਆ
और कैंडीडेट वास्ते और कंपनी वास्ते अलग अलग मेल आई डिया की जी वैबसाइट्स की सहूलत दिती हुई है उन्होंने तुम उन्होंने जड़े ने अपना रजिस्टर करके उन्होंने को वैकेंसी की जी फिल कर सकते हैं फॉर्म फिल कर सकते हैं उन्होंने अपन वैकेंसियां शो किया हो अपन वैबसाइट्स के उत्ते और कैंडीडेट जरा अपना रजिस्टर कर सकता है अपने कैंडीडेट लिंक दिते हुए ने नीचे सैज स्क्रीनशॉट लै सकते हैं वो जरा घर बैठे ही अपने इंटरव्यू दे सकते उस तो बाद मेन टॉपिक पर आने माई टॉपिक इज ई कमर्स ई कमर्स कमर्स का की मतलब आ कमर्स का मतलब होंगे लैण तो देन ई कमर्स इलैक्ट्रॉनिक कमर्स इलैक्ट्रॉनिक ढंग के नाल लैन देन करन ई कमर्स स्टैंड फॉर इलैक्ट्रॉनिक कमर्स इज द मार्केटिंग ऑफ बाइंग एंड सैलिंग ऑफ गुड्स एंड सर्विसिज और द ट्रांसमिटिंग ऑफ डाटा इसका की मतलब हैगा कि इलैक्ट्रॉनिक ढंग के नाल जो असी चीज़ों का लैन के देन करते हैं तो अपने डाटे नू ट्रांसमिट करते हैं जब फंड्स नू ट्रांसमिट एक दूजे तो ट्रांसफर करते हैं इलैक्ट्रॉनिक ढंग के नाल इंटरनैट के उत्ते उसनू इलैक्ट्रॉनिक कमर्स कहा जाता है डेफिनेशन देख लीए दी डेफिनेशन ऑफ ई कमर्स ई कमर्स इज द डिलीवरी ऑफ इंफॉर्मेशन प्रोडक्ट सर्विसेज और पेमेंट वाया टेलीफोन लाइन्स कंप्यूटर नेटवर्क्स और एनी अदर मीन्स ई कमर्स प्रोवाइड्स अ कैपेबिलिटी ऑफ बाइंग एंड सेलिंग प्रोडक्ट्स एंड इंफॉर्मेशन ऑन द इंटरनेट एंड ऑनलाइन सर्विसेज ई कमर्स का मीन्स यही है कि असं ऑनलाइन सर्विस चाहे टेलीफोन राही करते हैं वट्सअप राही करते हैं वैबसाइट्स राही करते हैं ज मेल आई डी राही असं करते हैं अलग अलग तरीके ने जो ऑनलाइन काम किया जाता इलैक्ट्रॉनिक ढंग किया जाता उसनों असी ई कमर्स कहते हैं उस तो बाद जेकर असी हिस्टरी देख लिए ई कमर्स की तो बहुत पहलों तो यह काम शुरू होया होया तो आने वाले समय के भी दे बहुत ज़्यादा वाइड तरीके मतलब फैलाव हो गया ड्यूरिंग 1970s द इंट्रोडक्शन ऑफ इलैक्ट्रॉनिक फंड ट्रांसफर बिटवीन बैंक्स ओवर सिक्योर प्राइवेसी नैटवर्क चेंज फाइनैशियल मार्केट मतलब कि फाइनैशियल मार्केट के 1970 तो बैंक के जेडे इलैक्ट्रॉनिक फंड ट्रांसफर होना शुरू हो गए फिर 1979 माइकल एल्ड्रिच ने ऑनलाइन शॉपिंग क्रिएट की जिथे असी सिर्फ एक ऑनलाइन पेमेंट ही कर सकते जस्ट ऑनलाइन पेमेंट उत्थे स्टार्ट होंगी सी 1981 थॉमस ऑलियर ने कंडक्ट की फर्स्ट ऑनलाइन ट्रांजैक्शन वीडियो टैक्स राय डिवाइस आई वो राही जी ऑनलाइन फर्स्ट जी उन्होंने स्टार्ट की 1982 Mintel which provides video text facility over the phone such as train booking or stock rate checking train di booking assi kar sakde si te stock rate di checking kar sakde si 1984 de vich first payment kiti customer ne apne gharon payment kiti Tesco store de vich online payment first time foreigner si ge oh in 1985 Nishan carries out the first online check first jehda online check Nishan company hai jehdi unhone 1985 ਦੇ ਵਿੱਚ ਕੀਤਾ ਇਨ 1989 ਫਰਸਟ ਆਨਲਾਈਨ ਹੋਮ ਸਟੋਰ ਇਨ ਯੂ ਐਸ ਏ 1990 ਦੇ ਵਿੱਚ ਜਿਹੜਾ ਯੂ ਐਸ ਏ ਦੇ ਵਿੱਚ ਹੋਮ ਸਟੋਰ ਫਸਟ ਆਨਲਾਈਨ ਹੋਮ ਸਟੋਰ ਜਿਹੜਾ ਯੂ ਐਸ ਏ ਦੇ ਵਿੱਚ ਹੋਇਆ ਇਨ 1990 ਇਹਦੇ ਵਿੱਚ ਕੀ ਆ ਬਹੁਤ ਇੰਪੋਰਟੈਂਟ ਹੈ ਤੁਹਾਨੂੰ ਕੁਸ਼ਚਨ ਵੀ ਆ ਸਕਦਾ ਡਬਲਿਊ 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 ਵਰਲਡ ਵਾਈਡ ਵੈਬ ਟੀਮ ਬਰਨਰਸ ਲੀ ਡਿਸਕਵਰ ਦਾ ਡਬਲਿਊ ਡਬਲਿਊ ਵੈਬ ਕਿੰਨੇ ਡਿਸਕਵਰ ਕੀਤੀ ਸੀ ਟੀਮ ਬਰਨਰਸ ਲੀ ਨੇ ਇਹਦੇ ਨਾਲ ਕੀ ਆ ਕਿ ਸਰਵਰ ਤੇ ਬਰਾਊਜ਼ਰ ਸਾਨੂੰ ਮਿਲ ਗਿਆ ਇਹਦੇ ਥਰੂ ਅਸੀਂ ਆਨਲਾਈਨ ਸ਼ਾਪਿੰਗ ਨੂੰ ਹੋਰ ਵੀ ਜ਼ਿਆਦਾ ਵਧੀਆ ਢੰਗ ਨਾਲ ਕਰ ਪਾਏ ਇਨ 1991 ਇੰਟਰਨੈਟ ਵਾਸ ਕਮਰਸ਼ੀਅਲ ਕਮਰਸ਼ੀਅਲ ਹੋ ਗਿਆ ਤੇ ਨਾਲ ਹੀ ਈ ਕਮਰਸ ਦਾ ਬਰਥ ਹੋ ਗਿਆ ਈ ਕਮਰਸ ਉਦੋਂ ਤੋਂ ਹੀ ਸਟਾਰਟ ਹੋਈ 1994 ਦੇ ਵਿੱਚ ਨੈਟਸਕੇਪ ਬਰਾਊਜ਼ਰ ਆ ਜਿਹੜਾ ਸਾਡਾ ਬਹੁਤ ਪੁਰਾਣਾ ਬਰਾਊਜ਼ਰ ਆ ਫਾਈਨੈਂਸ਼ੀਅਲ ਕਮਰਸ਼ੀਅਲ ਬਰਾਊਜ਼ਰ ਜਿਹਦੇ ਥਰੂ ਅਸੀਂ ਆਪਣਾ ਜਿਹੜਾ ਆਨਲਾਈਨ ਕੰਮ ਕਰ ਸਕਦੇ ਸੀ ਆਨਲਾਈਨ ਸਰਚਿੰਗ ਕਰ ਸਕਦੇ ਸੀ 1999 ਦੇ ਵਿੱਚ rediff.com ਆ ਗਈ ਜਿੱਥੇ ਅਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਆਪਣੀ 2000 ਦੇ ਵਿੱਚ ਜਿਹੜਾ baaji.com ਆ ਗਈ ਜਿਹੜੀ ਕਿ ਖਰੀਦ ਲਈ ਅਮੈਰੀਕਨ ਕੰਪਨੀ ਈਬੇ ਨੇ 2001 ਦੇ ਵਿੱਚ ਜਿਹੜਾ ਐਮਾਜ਼ਨ ਲਾਂਚ ਕੀਤਾ ਉਹਨਾਂ ਨੇ ਮੋਬਾਈਲ ਸਰਵਿਸਿਜ਼ ਨੂੰ 2002 ਦੇ ਵਿੱਚ ਈ ਕਮਰਸ ਜਿਹੜੀ ਆ ਇੰਡੀਆ ਦੇ ਵਿੱਚ ਪ੍ਰੋਪਰਲੀ ਆ ਗਈ ਔਰ 2003 ਦੇ ਵਿੱਚ ਏਅਰ ਇੰਡੀਆ ਐਂਡ ਨੇ ਟਿਕਟਸ ਦੀ ਸੇਲ ਪਰਚੇਸ ਕਰਨੀ ਸ਼ੁਰੂ ਕੀਤੀ ਸੇਲ ਕਰਦੇ ਸੀਗੇ ਅਤੇ ਜਿਹੜੇ ਕਸਟਮਰ ਹੈ ਉਹਨਾਂ ਤੋਂ ਲੈਂਦੇ ਸੀ
2005 ਦੇ ਵਿੱਚ ਜਿਹੜਾ ਸੋਸ਼ਲ ਕਮਰਸ ਆ ਗਈ, ਜਿਵੇਂ ਕਿ ਫੇਸਬੁੱਕ ਦੇ ਵਿੱਚ, ਟਵਿੱਟਰ ਦੇ ਵਿੱਚ ਐਡਵਰਟਾਈਜ਼ਮੈਂਟ ਕਰਦੇ ਸੀਗੇ, ਐਡਵਰਟਾਈਜ਼ਮੈਂਟ ਕਰ ਸਕਦੇ ਹਾਂ ਅਸੀਂ ਫੇਸਬੁੱਕ ਦੇ ਉੱਤੇ, ਟਵਿੱਟਰ ਦੇ ਉੱਤੇ ਵੀ ਪ੍ਰਮੋਟ ਕਰਦੇ ਆਪਣੀ ਸ਼ੋਪਿੰਗ ਕਰਨ ਦੇ ਲਈ। 2006 ਦੇ ਵਿੱਚ ਯਾਤਰਾ .com ਸ਼ੁਰੂ ਹੋ ਗਿਆ, ਫਲਾਈਟ ਦੀਆਂ ਟਿਕਟਸ ਅਸੀਂ ਜਿਹੜੀਆਂ ਲੈ ਸਕਦੇ ਹਾਂ, ਇੰਡੀਆ ਦੇ ਵਿੱਚ ਸਾਰਾ ਕੁਛ ਆ ਗਿਆ। 2007 ਦਾ ਇਹਦੇ ਲਈ ਮਾਈਲ ਸਟੋਨ ਸੀ, ਜਿਵੇਂ ਇਹਦੇ ਲਈ ਬਹੁਤ ਜ਼ਿਆਦਾ ਉੱਚਾ ਜਿਹੜਾ ਹੋ ਗਿਆ। ਫਲਿੱਪਕਾਰਟ ਐਂਡ ਬੁੱਕ ਮਾਈ ਸ਼ੋ ਐਂਟਰ ਦਾ ਔਨਲਾਈਨ ਮਾਰਕੀਟ ਦਿਸ ਈਅਰ। ਫਲਿੱਪਕਾਰਟ ਆ ਜਿਵੇਂ ਬੁੱਕ ਮਾਈ ਸ਼ੋ, ਜਿਵੇਂ ਅਸੀਂ ਟਿਕਟਸ ਬੁੱਕਸ ਕਰਾਉਣ ਬੁੱਕ ਕਰਾਉਣੀਆਂ ਨੇ, ਉਹ ਆਪਣੀ 2007 ਦੇ ਵਿੱਚ ਹੀ ਸ਼ੁਰੂ ਹੋਇਆ। 2013 ਦੇ ਵਿੱਚ ਐਮਾਜ਼ੋਨ ਨੇ ਐਂਟਰ ਕੀਤਾ ਮਾਰਕੀਟ ਦੇ ਵਿੱਚ, ਜਿਹਨੇ ਬਹੁਤ ਹੀ ਨਾਮ ਕਮਾਰੀ ਅੱਜ ਦੇ ਟਾਈਮ ਦੇ ਵਿੱਚ ਵੀ। ਅਤੇ 2007 ਅਤੇ 2013 ਜਿਹੜਾ ਵਾ ਈ ਕਮਰਸ ਦੀਆਂ ਸਾਈਟਸ ਕਾਫੀ ਜ਼ਿਆਦਾ ਆਈਆਂ ਅਤੇ ਗਈਆਂ ਇਸ ਟਾਈਮ ਦੇ ਵਿੱਚ। ਇਹ ਸੀ ਜੀ ਹਿਸਟਰੀ ਇਨਫਲੂਐਂਸਡ ਬਾਏ ਈ ਕਮਰਸ। ਈ ਕਮਰਸ ਦਾ ਕੀ ਕਰ ਰਹੀ ਹੈ? ਈ ਲਰਨਿੰਗ, ਈ ਪੇਮੈਂਟ, ਈ ਡੀ ਆਈ, ਈ ਬਿਜਨਸ, ਔਨਲਾਈਨ ਸ਼ੋਪਿੰਗ। ਈ ਲਰਨਿੰਗ, ਈ ਜਿਸ ਦੇ ਅੱਗੇ ਲੱਗ ਗਿਆ ਇਲੈਕਟ੍ਰੋਨਿਕ ਬਣ ਗਿਆ। ਲਰਨਿੰਗ ਤਾਂ ਅਸੀਂ ਕਰਦੇ ਹਾਂ, ਈ ਲਰਨਿੰਗ ਇਲੈਕਟ੍ਰੋਨਿਕ ਲਰਨਿੰਗ, ਜਿਵੇਂ ਕਿ ਅਸੀਂ ਫਿਲਹਾਲ ਟਾਈਮ ਦੇ ਵਿੱਚ ਵੀ ਅਸੀਂ ਔਨਲਾਈਨ ਜਿਹੜੀ ਸਟੱਡੀ ਕਰਦੇ ਹਾਂ, ਔਨਲਾਈਨ ਕਲਾਸਿਸ ਲੈ ਰਹੇ ਹਾਂ। ਔਰ ਸਰਕਾਰ ਦਾ ਵੀ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਇੰਡੀਆ ਦੇ ਵਿੱਚ, ਹੁਣ ਲੋਕਡਾਊਨ ਦੇ ਸਮੇਂ ਦੇ ਵਿੱਚ ਇੱਦਾਂ ਦੀਆਂ ਕਲਾਸਿਸ ਸ਼ੁਰੂ ਕੀਤੀਆਂ ਨੇ, ਠੀਕ ਹੈ ਜੀ। ਅਤੇ ਈ ਪੇਮੈਂਟ ਦੇ ਵਿੱਚ ਜਦੋਂ ਅਸੀਂ ਟ੍ਰਾਂਸਫਰ ਕਰਦੇ ਹਾਂ, ਘਰ ਬੈਠੇ ਅਸੀਂ ਰੀਚਾਰਜ ਕਰ ਲੈਂਦੇ ਹਾਂ, ਆਪਣਾ ਬਿੱਲ ਪੇ ਕਰਦੇ ਹਾਂ। ਇਲੈਕਟ੍ਰੋਨਿਕ ਡਾਟਾ ਇੰਟਰਚੇਂਜ ਈ ਡੀ ਆਈ, ਜਦੋਂ ਡਾਟਾ ਅਸੀਂ ਐਕਸਚੇਂਜ ਕਰਦੇ ਹਾਂ, ਇੰਟਰਚੇਂਜ ਕਰਦੇ ਹਾਂ, ਉਸਨੂੰ ਈ ਡੀ ਆਈ ਕਿਹਾ ਜਾਂਦਾ। ਈ ਬਿਜਨਸ, ਬਿਜਨਸ ਜਦੋਂ ਇਲੈਕਟ੍ਰੋਨਿਕ ਢੰਗ ਦੇ ਨਾਲ ਜਦੋਂ ਬਿਜਨਸ ਕਰਦੇ ਹਾਂ, ਅਸੀਂ ਆਪਣੀਆਂ ਸਪਲਾਈ ਦਿੰਦੇ ਹਾਂ, ਆਰਡਰ ਬੁੱਕ ਕਰਦੇ ਹਾਂ, ਉਸਨੂੰ ਈ ਬਿਜਨਸ ਕਿਹਾ ਜਾਂਦਾ। ਔਨਲਾਈਨ ਸ਼ੋਪਿੰਗ ਜਿਹੜੀ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਔਨਲਾਈਨ ਸ਼ੋਪਿੰਗ ਅਸੀਂ ਕਰਦੇ ਹਾਂ, ਕਿ ਸਾਡੇ ਕੋਲ ਸਾਈਟ ਅਵੇਲੇਬਲ ਹੁੰਦੀਆਂ ਨੇ, ਵੈਬਸਾਈਟਸ, ਉਸ ਸਾਈਟਸ ਦੇ ਉੱਤੇ ਅਸੀਂ ਸਾਈਨ ਇਨ ਕਰਕੇ ਜਿਹੜਾ ਆਪਣੀ ਸ਼ੋਪਿੰਗ ਕਰ ਸਕਦੇ ਹਾਂ। ਇਹ ਸੀਗੇ ਕਿ ਈ ਲਰਨਿੰਗ, ਈ ਪੇਮੈਂਟ, ਈ ਡੀ ਆਈ, ਈ ਬਿਜ਼ਨਸ, ਔਨਲਾਈਨ ਸ਼ੋਪਿੰਗ, ਇਸ ਨੇ ਸਾਨੂੰ ਬਹੁਤ ਹੀ ਜ਼ਿਆਦਾ ਜਿਹੜਾ ਵਰਕਿੰਗ ਵੂਮੈਨ ਮੈਨ ਅੱਜ ਕੱਲ੍ਹ ਹੈਗੇ ਨੇ, ਇਹਨਾਂ ਨੇ ਸਾਨੂੰ ਸਾਡਾ ਜਿਹੜਾ ਟਾਈਮ ਵੀ ਬਚਾਇਆ, ਅਤੇ ਸਾਨੂੰ ਜਿੱਦਾਂ ਘਰ ਤੋਂ ਬਾਹਰ ਵੀ ਨਹੀਂ ਨਿਕਲਣਾ ਪੈ ਰਿਹਾ। ਇਹਦੇ ਨਾਲ ਜਿਹੜੀ ਪ੍ਰੋਬਲਮਸ ਆਉਂਦੀਆਂ ਕਿ ਬਾਹਰ ਜਾ ਕੇ ਅਸੀਂ ਲਾਈਨ ਦੇ ਵਿੱਚ ਲੱਗ ਕੇ ਕੰਮ ਕਰਨਾ, ਉਹ ਸਾਡਾ ਘਰ ਬੈਠੇ ਹੀ ਹੋ ਜਾਂਦਾ। ਐਡਵਾਂਟੇਜਿਸ ਆਫ ਈ ਕਮਰਸ, ਈ ਕਮਰਸ ਦੀਆਂ ਐਡਵਾਂਟੇਜਿਸ ਕੀ ਨੇ, ਕਿਵੇਂ ਇਹ ਸਾਨੂੰ ਜਿਹੜਾ ਮਤਲਬ ਵਧੀਆ ਢੰਗ ਦੇ ਨਾਲ ਅਸੀਂ ਇਸ ਦੇ ਉੱਤੇ ਕੰਮ ਕਰਦੇ ਹਾਂ, ਐਡਵਾਂਟੇਜਿਸ ਤਾਂ ਹੀ ਅਸੀਂ ਕਹਿੰਦੇ ਜੇ ਕੰਮ ਸਾਡਾ ਸਹੀ ਹੋਊਗਾ। ਇਹਦੇ ਥਰੂ ਈ ਕਮਰਸ ਨਾਟ ਪੇ ਐਨੀ ਰੈਂਟ ਔਰ ਫਿਜ਼ੀਕਲੀ ਸਟੋਰ ਸਪੇਸ, ਇੰਸ਼ੋਰੈਂਸ ਔਰ ਇਨਫਰਾਸਟਰਕਚਰ ਇਨਵੈਸਟਮੈਂਟ। ਈ ਕਮਰਸ ਦੇ ਥਰੂ ਕੀ ਹੈ ਕਿ ਸਾਨੂੰ ਕੋਈ ਵੀ ਫਿਜ਼ੀਕਲੀ ਰੈਂਟ ਪੇ ਨਹੀਂ ਕਰਨਾ, ਮਤਲਬ ਕੋਈ ਸਟੋਰ ਦੀ ਸਪੇਸ ਨਹੀਂ ਚਾਹੀਦੀ ਇਹਦੇ ਵਾਸਤੇ, ਸਾਨੂੰ ਕੋਈ ਇੰਸ਼ੋਰੈਂਸ ਨਹੀਂ ਚਾਹੀਦਾ, ਕੋਈ ਟੇਬਲ ਚੇਅਰ ਇਨਫਰਾਸਟਰਕਚਰ ਇਨਵੈਸਟਮੈਂਟ ਕੁਛ ਨਹੀਂ ਚਾਹੀਦੀ। ਇਹਦੇ ਵਾਸਤੇ ਅਸੀਂ ਇੱਕ ਵੈਬਸਾਈਟ ਕ੍ਰੀਏਟ ਕਰਨੀ ਹੁੰਦੀ ਹੈ। ਵੈਬਸਾਈਟ ਕ੍ਰੀਏਟ ਕਰਕੇ ਤੁਸੀਂ ਜਿਹੜਾ ਆਪਣਾ ਆਰਡਰ ਉਹਨਾਂ ਨੂੰ ਡਿਲੀਵਰੀ ਜਿਹੜੀ ਆ ਔਨਲਾਈਨ ਹੀ ਕੋਰੀਅਰ ਰਾਈਟ ਜਿਹੜੀ ਆ ਸੈਂਡ ਕਰ ਦਿੰਦੇ ਹੋ। ਇਸ ਲਈ ਤੁਹਾਨੂੰ ਜਿਹੜੀ ਸਟੋਰ ਦੀ ਇਨਵੈਸਟਮੈਂਟ ਦੀ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ। ਈ ਬਿਜ਼ਨਸ ਜਿਹੜਾ ਇੰਟਰਨੈਟ ਦੇ ਉੱਤੇ ਆ ਕੋਸਟ ਇਫੈਕਟਿਵ ਹੈਗਾ, ਇਹਦੇ 'ਤੇ ਬਹੁਤ ਜ਼ਿਆਦਾ ਮਤਲਬ ਕਿ ਸਾਨੂੰ ਨਹੀਂ ਸਾਨੂੰ ਦਿਖਾਉਣ ਦੀ ਲੋੜ ਨਹੀਂ ਪੈਂਦੀ ਕਿ ਸ਼ੋਅ ਆਫ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਈ ਕਮਰਸ ਹੈਲਪਸ ਕ੍ਰੀਏਟ ਨੌਲੇਜ ਮਾਰਕੀਟ, ਨੌਲੇਜ ਮਾਰਕੀਟ ਦੇ ਵਿੱਚ ਵੀ ਇਹਦਾ ਕਾਫੀ ਹੈ ਕਿ ਜਿਸ ਤਰ੍ਹਾਂ ਅਸੀਂ ਕਾਫੀ ਜ਼ਿਆਦਾ ਸਾਡੇ ਕੋਲ ਵਰਾਇਟੀ ਉਹਦੇ 'ਚ ਹੁੰਦੀ ਹੈ, ਮਾਰਕੀਟ ਦੀ ਸਾਨੂੰ ਨੌਲੇਜ ਅੱਡ ਅੱਡ ਤਰੀਕੇ ਤੋਂ ਮਿਲਦੀ ਰਹਿੰਦੀ ਹੈ ਕਿ ਅਸੀਂ ਸਾਈਟ 'ਤੇ ਸਰਚ ਕਰ ਸਕਦੇ ਹਾਂ ਬੈਠੇ ਹੋਏ, ਘਰ ਬੈਠੇ ਹੋਏ। ਪਾਪੂਲੈਰਿਟੀ ਐਡਵਰਟਾਈਜ਼ਮੈਂਟ ਲਾਈਕ ਈਬੇ, ਐਮਾਜ਼ੋਨ, ਪਾਪੂਲੈਰਿਟੀ ਲਈ ਅਸੀਂ ਜਿਹੜਾ ਵਾ ਆਪਣੀਆਂ ਵੈਬਸਾਈਟ ਉੱਤੇ ਐਡਵਰਟਾਈਜ਼ਮੈਂਟ ਕਰਦੇ ਹਾਂ, ਆਪਣੇ ਜਿਹੜੇ ਅਸੀਂ ਡਿਸਕਾਊਂਟ ਵਗੈਰਾ ਲਗਾਉਂਦੇ ਹਾਂ ਉਹਨਾਂ 'ਤੇ, ਜਾਂ ਕੋਈ ਵੀ ਅਸੀਂ ਸੇਲ ਲਈ ਸੇਲ ਦੇ ਰਿਗਾਰਡਿੰਗ ਕੋਈ ਨਿਊ ਚੀਜ਼ ਕਰਦੇ ਹਾਂ ਤਾਂ ਇਹਨਾਂ ਦੇ ਉੱਤੇ ਅਸੀਂ ਕਰ ਸਕਦੇ ਹਾਂ। ਗ੍ਰੇਟ ਪ੍ਰੋਫਿਟ ਮਾਰਜਨ ਹੈਗਾ ਇਹਦੇ 'ਤੇ, ਕਿਉਂਕਿ ਸਾਡੇ ਜਿਹੜੀ ਆ ਪੇ ਨਹੀਂ ਕਰਨਾ ਪੈਂਦਾ ਸਾਨੂੰ ਕੁਛ ਵੀ। ਫਾਸਟਰ ਬਾਇੰਗ ਸਪੈਲਿੰਗ ਪ੍ਰੋਸੀਜਰ, ਬਾਇੰਗ ਸੈਲਿੰਗ ਇਨ 24/7 ਡੇਜ਼, 365 ਅਵੇਲੇਬਿਲਿਟੀ, ਮਤਲਬ ਕਿ ਅਸੀਂ 24 ਘੰਟੇ ਸਾਡੇ ਲਈ ਅਵੇਲੇਬਲ ਰਹਿੰਦੀਆਂ ਨੇ। ਈ ਕਮਰਸ ਦੇ ਉੱਤੇ ਜੇਕਰ ਅਸੀਂ ਪੇਮੈਂਟ ਕਰਨੀ ਆ, ਸ਼ੋਪਿੰਗ ਕਰਨੀ ਆ, ਇਹ ਸਾਰੇ ਸਾਡੇ ਲਈ 24 ਘੰਟੇ 7 ਦਿਨ 365 ਦਿਨ ਮੀਨਸ ਕਿ ਅਵੇਲੇਬਲ ਰਹਿੰਦੇ ਨੇ। ਸਾਨੂੰ ਇਹ ਨਹੀਂ ਪ੍ਰੋਬਲਮ ਆਉਂਦੀ ਕਿ ਹਾਂਜੀ ਅਸੀਂ ਮੋਰਨਿੰਗ ਅਰਲੀ ਮੋਰਨਿੰਗ ਕੋਈ ਸਮਾਨ ਮਤਲਬ ਦੇਖਣਾ ਆ, ਅਸੀਂ ਬਾਜ਼ਾਰ ਨਹੀਂ ਜਾ ਸਕਦੇ, ਰਾਤ ਹੋ ਗਈ ਹੈ। ਇਸ ਲਈ ਤੁਸੀਂ ਘਰ ਬੈਠੇ ਹੀ ਅਲੱਗ ਅਲੱਗ ਸਾਈਟਸ ਦੇ ਉੱਤੋਂ, ਵੈਬਸਾਈਟਸ ਦੇ ਉੱਤੋਂ ਤੁਸੀਂ ਜਿਹੜਾ ਆਪਣਾ ਸਮਾਨ ਆ ਉਹ ਦੇਖ ਸਕਦੇ ਆ, ਦੇਖ ਕੇ ਉਹਨੂੰ ਤੁਸੀਂ ਆਰਡਰ ਪਲੇਸ ਕਰ ਸਕਦੇ ਆ, ਚਾਹੇ ਦਿਨ ਦੇ ਵਿੱਚ ਕਰੋ, ਰਾਤ ਦੇ ਵਿੱਚ ਕਰੋ, ਕਿਉਂਕਿ ਵਰਕਿੰਗ ਦੇ ਵਿੱਚ ਕਾਫੀ ਪ੍ਰੋਬਲਮਸ ਆਉਂਦੀਆਂ ਨੇ ਇਹਨਾਂ ਵਾਸਤੇ, ਤਾਂ ਕਰਕੇ ਇਹ ਸਾਡੇ ਵਾਸਤੇ ਜਿਹੜੀ ਬਹੁਤ ਜ਼ਿਆਦਾ ਲਾਹੇਵੰਦ ਹੋ ਰਹੀ ਹੈ।
ਨਾਲ ਦੀ ਨਾਲ ਤੁਸੀਂ ਇਹ ਦੇਖੋ ਹੁਣ ਜਿਹੜੇ ਆਨਲਾਈਨ ਆ ਜਦੋਂ ਲੋਕਡਾਊਨ ਦਾ ਸਮਾਂ ਇਸ ਟਾਈਮ ਆ ਹੁਣ ਵੀ ਅਸੀਂ ਜਿਹੜੇ ਆ ਘਰੇ ਬੈਠੇ ਆਪਣਾ ਜਿਹੜਾ ਰਾਸ਼ਨ ਦਾ ਸਮਾਨ ਵੀ ਆ ਜਾਂ ਹੋਰ ਸਮਾਨ ਵੀ ਆ ਅਸੀਂ ਵੈਬਸਾਈਟ ਰਾਹੀਂ ਹਾਲਾਂਕਿ ਐਮਾਜ਼ੋਨ ਨੇ ਵੀ ਗਰੋਸਰੀ ਦਾ ਸਮਾਨ ਜਿਹੜਾ ਘਰੇ ਪਹੁੰਚਾਉਣ ਦਾ ਨਿਆ ਕੰਮ ਸ਼ੁਰੂ ਕੀਤਾ ਕਿਉਂਕਿ ਜਿਹੜਾ ਹੁਣ ਟਾਈਮ ਚੱਲ ਰਿਹਾ ਇਹਦੇ ਵਿੱਚ ਜਿਹੜਾ ਜ਼ਿਆਦਾਤਰ ਈ ਕਮਰਸ ਦਾ ਬਹੁਤ ਜ਼ਿਆਦਾ ਹੱਥ ਹੈ ਸਾਨੂੰ ਸਹੀ ਤਰੀਕੇ ਨਾਲ ਜੀਣ ਲਈ ਕਿਉਂਕਿ ਬਾਹਰ ਜਾਣਾ ਸਾਡੇ ਲਈ ਔਖਾ ਸਾਬਿਤ ਹੋ ਰਿਹਾ ਮੋਰ ਈਚ ਕਸਮਾ ਦੇਰ ਇਜ਼ ਨੋ ਥਰੈਟੀਕਲ ਜੋਗ੍ਰਾਫਿਕਲ ਲਿਮਿਟੇਸ਼ਨ ਕੋਈ ਲਿਮਿਟੇਸ਼ਨ ਨਹੀਂ ਹੈ ਜੀ ਅਸੀਂ ਇਸ ਸ਼ਹਿਰ ਤੋਂ ਲੈਣਾ ਇਸ ਤਰ੍ਹਾਂ ਤੁਸੀਂ ਵਰਲਡ ਵਾਈਡ ਦੇ ਵਿੱਚ ਕਿਤੋਂ ਵੀ ਜਿਹੜਾ ਸਮਾਨ ਆਪਣਾ ਕਿਉਂਕਿ ਬਾਹਰ ਦੀਆਂ ਕੰਪਨੀਜ਼ ਵੀ ਹੁੰਦੀਆਂ ਨੇ ਵੈਬਸਾਈਟਸ ਉਹਨਾਂ ਨੇ ਕ੍ਰੀਏਟ ਕੀਤੇ ਹੁੰਦੇ ਉੱਥੋਂ ਤੁਸੀਂ ਆਪਣਾ ਜਿਹੜਾ ਸਮਾਨ ਆ ਜਿਹੜਾ ਚੀਜ਼ਾਂ ਨੇ ਪਰਚੇਸ ਕਰ ਸਕਦੇ ਹਾਂ ਲੋ ਓਪਰੇਸ਼ਨਲ ਕੋਸਟ ਐਂਡ ਬੈਟਰ ਕੁਆਲਿਟੀਜ਼ ਆਫ ਸਰਵਿਸ ਜਿਹੜੀ ਤੁਸੀਂ ਸਾਈਟਸ ਦੇ ਅਕੋਰਡਿੰਗ ਆਪਣੀ ਟੇਸਟ ਦੇ ਅਕੋਰਡਿੰਗ ਰਿਕੁਆਇਰਮੈਂਟ ਦੇ ਅਕੋਰਡਿੰਗ ਜਿਹੜੀ ਆ ਜਿਹੜਾ ਆਪਣਾ ਸਮਾਨ ਆ ਕੁਆਲਿਟੀ ਸਰਵਿਸ ਲੈ ਸਕਦੇ ਹਾਂ ਨੋ ਨੀਡ ਫਿਜ਼ੀਕਲ ਕੰਪਨੀ ਸੈਟਅਪਸ ਕੋਈ ਫਿਜ਼ੀਕਲ ਕੰਪਨੀ ਦੀ ਸੈਟਅਪ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਇਹਦੇ 'ਚ ਤੁਸੀਂ ਜਸਟ ਆਪਣੇ ਵੈਬਸਾਈਟ 'ਤੇ ਜਾਓ ਘਰੇ ਬੈਠੇ ਹੋ ਮੋਬਾਈਲ 'ਤੇ ਆ ਲੈਪਟੋਪ 'ਤੇ ਆ ਤੁਸੀਂ ਆਪਣਾ ਈਜ਼ੀਲੀ ਜਿਹੜੀ ਆ ਸ਼ੋਪਿੰਗ ਆ ਜਾਂ ਪੇਮੈਂਟਸ ਆ ਕਰ ਸਕਦੇ ਹੋ ਈਜ਼ੀ ਟੂ ਸਟਾਰਟ ਐਂਡ ਮੈਨੇਜ ਆ ਬਿਜ਼ਨਸ ਈਜ਼ੀਲੀ ਸਟਾਰਟ ਹੋ ਜਾਂਦਾ ਤੁਹਾਡਾ ਬਿਜ਼ਨਸ ਇਹਦੇ 'ਤੇ ਤੁਹਾਨੂੰ ਪਿਕਚਰਸ ਚਾਹੀਦੀਆਂ ਨੇ ਵੈਬਸਾਈਟ ਚਾਹੀਦੀਆਂ ਕੋਈ ਜ਼ਿਆਦਾ ਸਟੋਰ ਵੱਡਾ ਸਟੋਰ ਜ਼ਮੀਨ ਖਰੀਦਣ ਦੀ ਜ਼ਰੂਰਤ ਜਿਹੜੀ ਇਹਨਾਂ ਚੀਜ਼ਾਂ ਦੀ ਨਹੀਂ ਪੈਂਦੀ customers can easily select products from different providers without moving around physically ਘੁੰਮਣ ਫਿਰਨ ਨਾਲ ਤੁਸੀਂ ਜਿਹੜਾ ਪ੍ਰੋਡਕਟ ਨੂੰ ਈਜ਼ੀਲੀ ਕਸਟਮਰ ਜਿਹੜਾ ਸਿਲੈਕਟ ਕਰ ਸਕਦਾ ਕਿਉਂਕਿ ਇਹਦੇ ਕੋਲ ਬਹੁਤ ਸਾਰੀਆਂ ਆਪਸ਼ਨਸ ਹੁੰਦੀਆਂ ਨੇ ਇਸ ਲਈ ਉਹ ਆਪਣਾ ਜਿਹੜਾ ਈਜ਼ੀਲੀ ਆ ਕੰਮ ਉਹਦੇ ਤੋਂ ਸ਼ੋਪਿੰਗ ਜਿਹੜੀ ਆ ਕਰ ਸਕਦਾ ਜੇਕਰ ਅਸੀਂ ਐਡਵਾਂਟੇਜਸ ਦੇਖਦੇ ਹਾਂ ਤਾਂ ਨਾਲ ਦੀ ਨਾਲ ਇਹਦੇ ਡਿਸਐਡਵਾਂਟੇਜਸ ਵੀ ਹੁੰਦੀਆਂ ਨੇ ਹਰੇਕ ਚੀਜ਼ ਦੇ ਆ ਜੇ ਮੈਰਿਟਸ ਨੇ ਡੀਮੈਰਿਟਸ ਹੁੰਦੀਆਂ ਇਹ ਐਡਵਾਂਟੇਜਸ ਡਿਸਐਡਵਾਂਟੇਜਸ ਦਾ ਅਸੀਂ ਈ-ਕਮਰਸ ਇਜ਼ ਕੋਸਟਲੀ ਰੈਦਰ ਦੈਨ ਔਫਲਾਈਨ ਮੀਨਸ ਈ-ਕਮਰਸ ਕੋਸਟਲੀ ਕਿਉਂ ਆ ਕਿਉਂਕਿ ਇਹਦੇ ਵਾਸਤੇ ਜਿਹੜੀ ਸ਼ੋਪਿੰਗ ਜਦੋਂ ਅਸੀਂ ਕਰਨੀ ਆ ਜੇਕਰ ਅਸੀਂ ਮਾਰਕੀਟ ਜਾਂਦੇ ਹਾਂ ਤਾਂ ਸਾਡੇ ਨਜ਼ਦੀਕ ਵੀ ਮਾਰਕੀਟ ਹੋ ਸਕਦੀ ਆ ਅਸੀਂ ਜਾ ਕੇ ਪੈਦਲ ਜਾ ਕੇ ਵੀ ਮਤਲਬ ਲੈ ਸਕਦੇ ਹਾਂ ਲੇਕਿਨ ਈ-ਕਮਰਸ ਵਾਸਤੇ ਸਾਨੂੰ ਜਿਹੜਾ ਸਾਡੇ ਕੋਲ ਲੈਪਟੋਪ ਜਾਂ ਫੋਨ ਆ ਕੋਈ ਹੋਣਾ ਚਾਹੀਦਾ ਈ-ਕਮਰਸ ਕਰਨ ਵਾਸਤੇ ਸਾਡੇ ਕੋਲ ਜਿਹੜੀਆਂ ਡਿਵਾਈਸਿਸ ਪ੍ਰੋਪਰਲੀ ਹੋਣੀਆਂ ਚਾਹੀਦੀਆਂ ਨੈਵਰ ਪੋਸੀਬਲ ਵਿਦਆਊਟ ਇੰਟਰਨੈਟ ਇੰਟਰਨੈਟ ਦੇ ਜਿਹੜਾ ਵਿਦਆਊਟ ਇਹਦੇ ਤੋਂ ਜਿਹੜਾ ਇੰਟਰਨੈਟ ਤੋਂ ਵਿਦਆਊਟ ਅਸੀਂ ਈ-ਕਮਰਸ ਨਹੀਂ ਚਲਾ ਸਕਦੇ ਇਹਦੇ ਲਈ ਨੌਲੇਜ ਹੋਣੀ ਵੀ ਪ੍ਰੋਪਰ ਜ਼ਰੂਰੀ ਹੈ ਸਾਨੂੰ ਕਿਉਂਕਿ ਜਿਹੜੀ ਨੌਲੇਜ ਆ ਜੇ ਨੌਲੇਜ ਹੋਊਗੀ ਤਾਂ ਅਸੀਂ ਫੋਨ ਜਾਂ ਲੈਪਟੋਪ 'ਤੇ ਆਪਣਾ ਔਡਰ ਪਲੇਸ ਕਰਵਾ ਸਕਦੇ ਹਾਂ ਅਦਰਵਾਈਜ਼ ਸਾਨੂੰ ਪ੍ਰੋਬਲਮ ਆਊਗੀ ਕਿਉਂਕਿ ਜਿਹੜੇ ਫੋਨ ਨਹੀਂ ਚਲਾ ਸਕਦੇ ਜਿਹੜੇ ਬਜ਼ੁਰਗ ਲੋਕ ਨੇ ਉਹ ਤਾਂ ਆਪਣੇ ਫੋਨ ਦੇ ਉੱਤੇ ਨਹੀਂ ਕੰਮ ਕਰ ਸਕਦੇ ਔਨਲਾਈਨ ਪੇਮੈਂਟ ਪ੍ਰੋਬਲਮ ਔਨਲਾਈਨ ਜਿਹੜੀ ਪੇਮੈਂਟ ਦੀ ਕਈ ਵਾਰੀ ਪ੍ਰੋਬਲਮ ਹੋ ਜਾਂਦੀ ਹੈ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਰਿਟਰਨ ਕਰਨ ਵਾਸਤੇ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਨੇ ਫਿਰ ਤੁਸੀਂ ਜੇਕਰ ਹਾਈ ਰਿਸਕ ਕਈ ਵਾਰੀ ਇੰਟਰਨੈਟ ਦੀ ਪ੍ਰੋਬਲਮ ਆ ਜਾਂਦੀ ਹੈ ਇੰਟਰਨੈਟ ਨਹੀਂ ਚੱਲ ਰਿਹਾ ਫਿਜ਼ੀਕਲੀ ਜਿਹੜੀ ਆ ਗੁੱਡਸ ਨੂੰ ਅਸੀਂ ਫਿਜ਼ੀਕਲੀ ਲੈਣਾ ਜਿਹੜਾ ਅਤੇ ਕਿੱਥੇ ਅਸੀਂ ਇੰਟਰਨੈਟ ਰਾਹੀਂ ਰਹਿਣਾ ਜੇਕਰ ਕੋਈ ਪ੍ਰੋਬਲਮ ਹੁੰਦੀ ਹੈ ਕਈ ਵਾਰੀ ਕੋਈ ਕਲਰ ਕੋਂਬੀਨੇਸ਼ਨ ਦੀ ਪ੍ਰੋਬਲਮ ਹੋ ਜਾਂਦੀ ਆ ਕੱਪੜੇ ਦੀ ਪ੍ਰੋਬਲਮ ਹੋ ਜਾਂਦੀ ਹੈ ਇਹ ਜਿਹੜੀ ਅਸੀਂ ਫਿਜ਼ੀਕਲੀ ਟੱਚ ਕਰਕੇ ਦੇਖ ਕੇ ਅਸੀਂ ਲੈਣੀ ਆ ਚੀਜ਼ ਉਹ ਇਹਦੇ 'ਤੇ ਥੋੜ੍ਹਾ ਜਿਹਾ ਪ੍ਰੋਬਲਮਸ ਹੁੰਦੀਆਂ ਨੇ ਵਿਦਆਊਟ ਡਿਵਾਈਸ ਨੋਟ ਪੋਸੀਬਲ ਜਿਹੜੀ ਡਿਵਾਈਸ ਹੋਣੀ ਤੁਹਾਡੇ ਕੋਲ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਸਿਕਿਉਰਿਟੀ ਦੀ ਕਈ ਵਾਰੀ ਪ੍ਰੋਬਲਮ ਹੋ ਜਾਂਦੀ ਹੈ ਕਿ ਸਿਕਿਉਰਿਟੀ ਕਈ IDs ਵੈਬਸਾਈਟ ਫੇਕ ਵੀ ਹੋ ਸਕਦੀਆਂ ਨੇ ਕਸਟਮਰ ਦੇ ਰਿਲੇਸ਼ਨਸ਼ਿਪ ਦੀ ਕਿ ਜੇਕਰ ਤੁਸੀਂ ਉਹਨਾਂ ਕੋਲ ਗਏ ਆ ਉਸ ਟਾਈਮ 'ਤੇ ਤੁਸੀਂ ਕਸਟਮਰ ਜਾਂਦਾ ਵਾ ਜੇਕਰ ਫਿਜ਼ੀਕਲੀ ਤੁਸੀਂ ਮਾਰਕੀਟ 'ਤੇ ਜਾਂਦੇ ਜਾ ਕੇ ਲਓਗੇ ਸਮਾਨ ਅਤੇ ਥੋੜ੍ਹਾ ਤੁਹਾਡੇ ਰਿਲੇਸ਼ਨਸ਼ਿਪ ਦੇ ਵਿੱਚ ਵਧੀਆ ਬਣ ਜਾਂਦਾ ਅਤੇ ਜਿਹੜਾ ਉੱਥੇ ਅਸੀਂ ਵੈਬਸਾਈਟ ਤੋਂ ਲੈਣਾ ਆ ਉਹਦੇ 'ਤੇ ਕੋਈ ਤੁਹਾਨੂੰ ਜਾਣਦਾ ਨਹੀਂ ਹੈਗਾ ਤੁਸੀਂ ਆਪਣਾ ਵੈਬਸਾਈਟ ਦੇ ਉੱਤੇ ਜਿਹੜਾ ਆਪ ਹੀ ਸਮਾਨ ਜਿਹੜਾ ਔਡਰ ਕਰਨਾ ਹੁੰਦਾ ਹੈ ਹੁਣ ਈ-ਕਮਰਸ ਦੀਆਂ ਜਿਹੜੀਆਂ ਟਾਈਪਸ ਨੇ ਉਹਨਾਂ ਬਾਰੇ ਦੇਖ ਲਈ ਕਿ ਟਾਈਪਸ ਕਿਹੜੀਆਂ ਕਿਹੜੀਆਂ ਨੇ ਇਹਦੀਆਂ ਜਿੱਦਾਂ ਈ-ਕਮਰਸ ਅਸੀਂ ਪਹਿਲਾਂ ਦੇਖ ਲਿਆ ਹੁਣ ਇਹਨਾਂ ਦੇ ਵਿੱਚ ਦੋ ਜਣਿਆਂ ਦੇ ਜਿਹੜੇ ਦੋ ਪਾਰਟਨਰ ਚਾਹੀਦੇ ਨੇ ਇਹਦੇ ਵਾਸਤੇ ਇੱਕ ਹੈ ਬਿਜ਼ਨਸਮੈਨ ਜਿਹੜਾ ਇੱਕ ਤਾਂ ਕੰਜ਼ਿਊਮਰ ਫਸਟ ਆਫ ਆਲ ਆ B2C ਬਿਜ਼ਨਸ ਟੂ ਕੰਜ਼ਿਊਮਰ B2B ਬਿਜ਼ਨਸ ਟੂ ਬਿਜ਼ਨਸ C2C ਕੰਜ਼ਿਊਮਰ ਟੂ ਕੰਜ਼ਿਊਮਰ C2B ਕੰਜ਼ਿਊਮਰ ਟੂ ਬਿਜ਼ਨਸ C2C ਕੰਜ਼ਿਊਮਰ ਟੂ ਕੰਜ਼ਿਊਮਰ ਇਹਦੇ ਵਿੱਚ ਕੀ ਆ ਸਭ ਤੋਂ ਪਹਿਲਾਂ B2C ਲੈ ਲਈਏ ਬਿਜ਼ਨਸ ਟੂ ਕੰਜ਼ਿਊਮਰ ਇਹਦੇ ਵਿੱਚ ਕੀ ਹੈ ਜੀ B2C ਇਜ਼ ਦਾ ਮੋਸਟ ਇੰਪੋਰਟੈਂਟ ਮੋਡਲ ਆ ਬਿਜ਼ਨਸ ਵੈਬਸਾਈਟ ਇਜ਼ ਅ ਪਲੇਸ ਵੇਅਰ ਆਲ ਕੰਜ਼ਿਊਮਰ ਟ੍ਰਾਂਜੈਕਸ਼ਨ ਟੇਕ ਪਲੇਸ ਅ ਡਾਇਰੈਕਟਲੀ ਬਿਟਵੀਨ ਕੰਪਨੀ ਟੂ ਕੰਜ਼ਿਊਮਰ B2C ਚੈਨਲ ਇਨਕਲੂਡ ਵੈਲ ਨੋਨ ਐਸ ਪਲੇਅਰ ਲਾਈਕ ਐਮਾਜ਼ੋਨ ਕਲੱਬ ਫੈਕਟਰੀ ਫਲਿੱਪਕਾਰਟ ਐਂਡ ਐਕਸਟਰਾ ਇਹਦੇ ਵਿੱਚ ਬਿਜ਼ਨਸ ਟੂ ਕੰਜ਼ਿਊਮਰ ਜਿਹੜਾ ਬਿਜ਼ਨਸ ਆ ਜਿਹੜੀ ਕੰਪਨੀ ਆ ਉਹ ਕਸਟਮਰ ਨੂੰ ਆਪਣਾ ਸਮਾਨ ਵੇਚਦੀ ਹੈ ਅਤੇ ਕਸਟਮਰ ਉਹਨਾਂ ਤੋਂ ਲੈਂਦਾ ਜਿਵੇਂ ਕਿ ਅਸੀਂ ਆਰਡਰ ਪਲੇਸ ਕੀਤਾ ਬਿਜ਼ਨਸ ਕੰਪਨੀ ਨੂੰ ਕੰਪਨੀ ਨੇ ਤੁਹਾਡਾ ਸਮਾਨ ਕੋਰੀਅਰ ਡਿਲੀਵਰੀ ਬੋਆਏ ਰਾਹੀਂ ਤੁਹਾਡੇ ਘਰੇ ਆ ਗਿਆ ਠੀਕ ਹੈ ਜੀ ਉਸ ਤੋਂ ਬਾਅਦ ਆ ਗਿਆ B2B
बी टू बी बिजनेस टू बिजनेस, जिवें कि एक कंपनी है, एक होलसेलर उस कंपनी तो डायरेक्ट इंडस्ट्री को अपना समान लै लिया, मैं मॉडल भी नाल तैयार किया है, जिस तरह बिजनेस पॉइंट मैनुफैक्चरिंग कंपनी आ गया, उस तो बाद होलसेलर है वह भी बिजनेस पॉइंट है क्योंकि उन्हें अगे समान अपना देना, इसलिए ये बी टू बी बिजनेस टू बिजनेस, जिमें कि हा इंडस्ट्री के समान असी लें, एक होलसेलर लेंदा फिर अगे जाके अपना समान जरा वेचदा, ये हो गया बिजनेस टू बिजनेस ऑन इलेक्ट्रॉनिक कमर्स। सी टू सी, कंज्यूमर टू कंज्यूमर, कंज्यूमर टू कंज्यूमर तुम सारे ने सुनिया ही होगा, वैसे तो ओएलएक्स एंड क्विकर एग्जाम्पल्स ने, जिमें कि कंज्यूमर टू कंज्यूमर, एक कंज्यूमर उन्हें अपना समान कोई खरीदना या वेचना, ये भी ई कमर्स के उत्ते साइट्स अवेलेबल ने कि तुम अपना घर का समान आ, चाहे सैकेंड हैंड आ, चाहे तुम अपना न्यू समान कोई तुम अपना सेल करनी है, चाहे परचेज करनी है वो, तो ओएलएक्स एंड क्विकर दाइट्स जीडिया ने, वैबसाइट्स ने, उन्होंने अपने फोन के उत्ते जो डाउनलोड कर सकते हैं, उन्होंने उत्तों अपना समान एक दो सैकेंड के एडवरटाइजमेंट हो जाएगी और तुम्हें मैसेज आने भी स्टार्ट हो जाएंगे जिन्हें कोई रिक्वायरमेंट ते समान के अकॉर्डिंग हुई, क्योंकि ओएलएक्स के उपर तुम आपका घर का एक एग्जाम्पल लै लें, तुम अपना कोई स्कूटर उन्होंने वेचना, तुसी अपने स्कूटर की जिहड़ी फोटो लैके उहदे उत्ते अपलोड कर सकते हो, और वह समान नूं जेकर किसी ने लैना तो वह तुहाडा नंबर उन्हां कोल चला जाएगा, एड्रैस उन्हां कोल चला जाएगा, वह तुहाडा समान डायरैक्ट लै लेगा, इहदे विच कोई भी एजेंट नहीं हुंदा, जिन्ना तुसी समान अपना देना जिस रेट पर देना उस रेट पर अगले ने तुहाडे कोल लैना, कोई एजेंट नहीं कि तुसी उहनूं पैसे देने ने, ना कंज्यूमर नूं वेचण वाले नूं इहदे विच कोई प्रॉब्लम आउंदी आ, तो ना ही लैन वाले प्रॉब्लम नहीं, डायरैक्ट जरा उन्होंने कम्यूनीकेशन हो जाती है कंज्यूमर टू कंज्यूमर। नैक्सट है जी सी टू बी, कंज्यूमर टू बिजनेस। सी टू बी इज अ बिजनेस इन विच कंज्यूमर क्रिएट एंड ऑफर प्रोडक्ट्स एंड सर्विसिज फॉर कंपनीज एंड द कंपनीज पे फॉर द दीज प्रोडक्ट्स एंड सर्विसिज। ये जो कंज्यूमर आ वो बिजनेस मैन जो अपने प्रोडक्ट सेल करता, जिमें तुम किसी ने वैबसाइट्स मान लो बना देती ने किसी कंपनी वाले ने, तो वैबसाइट्स मतलब क्रिएट करके कंप्यूटर के नाल रिलेटेड जो कोर्स करते हैं स्टूडेंट्स, जिदा वो ने उन्होंने अपनी वैबसाइट्स बना के जड़िया वेच सकते हो, उन्होंने कोई प्रोजेक्ट वर्क आना के सेल कर सकते हैं, तुम मतलब कंज्यूमर टू बिजनेस हो गया, बिजनेस मैन ने उन्होंने पे करता उस टाइम पर जोड़ा उन्होंने समान है, जां कोई गुड्स होर कोई समान है गया, कोई एम्ब्रॉयडरी वगैरह तुम्हें की है करे, वह समान तुम वेचना, उन्होंने अगे वह समान वेचना अपना प्रॉफिट निकालना। उस तो बाद असी गल करिए जी ट्रडिशनल कमर्स एंड ई कमर्स, मतलब इन्हें डिफरेंस की है, डिफरेंस जोड़ा हैगा ट्रडिशनल तो ये कंपैरिजन करिए असी डिफरेंस शेड करिए, ट्रडिशनल कमर्स और ई कमर्स के बीच बहुत ज़्यादा जोड़ा साढ़े को डिफरेंस आ जा कंपैरिजन असी करते हैं। ट्रडिशनल टाइम के उत्ते की होंदा सीगा सी बार्टर सिस्टम चलता सी, ट्रडिशनल कमर्स बी गेन एट द टाइम ऑफ द बार्टर सिस्टम विच वॉज इंट्रोड्यूस इन अर्लियर मिलियंस ऑफ ईयर अगो, मतलब कि बार्टर टाइम के जोड़ा सीगा साडा ई कमर्स नहीं सी उस टाइम पर, उस टाइम के उत्ते जिहड़ियां गुड्स एंड सर्विसिज का लैन देन जिदा हुंदा सीगा वो पैसे नाल नहीं हुंदा सीगा, वो जिहड़ा से एक चीज़ की बजाय दूजी चीज़ वो अगले नूं दे दिंदे सीगे, इसलिए ट्रडिशनल कमर्स के जोड़ा आ लैन देन सिर्फ गुड्स के सर्विस नाल ही हुंदा सीगा कि तुसीं इह समान साडा लै लो ते सानूं इह समान दे दिओ, लेकिन हुण दे समय दे विच की है दिस इज द वेयर ट्रडिशनल कमर्स बिगेम हैज अ कंटीन्यूअली टिल टूडे इन द फॉर्म ऑफ एक्सचेंजिंग मनी रैदर दैन विद ओनली गुड्स। हुण दे समय च थोड़ा जा अगे निकलिया तो फिर थोड़े पैसे देने शुरू करते उन्होंने और समान के बदले पैसे देने शुरू करते, नाउ डे ट्रडिशनल कमर्स लॉट इट्स पॉपुलैरिटी, पॉपुलैरिटी अपनी जी हुण दे टाइम दे विच ट्रडिशनल कमर्स आ वो जी खोई जा रही है, मतलब खत्म हो रही है, वो क्यों खत्म हो रही है क्योंकि जो पैसे दे विच जो ई कमर्स आ हुण उन्हें जी उन्होंने जगह लै ली है। ट्रडिशनल कमर्स इज अ प्रोसैस ऑफ एक्सचेंजिंग गुड्स एंड सर्विसिज इन द फॉर्म ऑफ मनी डायरैक्टली, ट्रडिशनल कमर्स इनवॉल्व फेस टू फेस एंड इन अ परसन डीलिंग विद ऑल द पार्टीज टू परफॉर्म द एक्सचेंज ऑफ गुड्स एंड सर्विसिज। ये क्या है कि जो ट्रडिशनल जो हों कमर्स के एक्सचेंजिंग गुड्स जीडिया मनी के थ्रू नहीं, तो हूँ मनी के थ्रू तो होने लग गई है, लेकिन जोड़िया पार्टीज या फेस टू फेस गलबात कर सकती अपनी जी एक्सचेंज गुड्स एंड सर्विस का
जिहड़ा फेस टू फेस कर दिया सी, फिजिकली कर दिया सी, लेकिन ई कमर्स दे विच इवें दा नहीं। ई कमर्स इज द प्रोसैस ऑफ एक्सचेंजिंग गुड्स एंड सर्विसिज इन द फॉर्म ऑफ डिजिटल मोड वेयर द पेमेंट टू द गुड्स एंड सर्विसिज हैपन इन इलेक्ट्रॉनिक फॉर्म। ई कमर्स इज अ फॉर्म ऑन द ऑनलाइन शॉपिंग मार्केट where customers can buy goods and services easily from their home, including a few discount, and the goods will be delivered at the doorstep. ਜਿਹੜਾ ਕਿ ਇਹਦੇ ਤੇ ਤੁਹਾਡੇ doorstep ਦੇ ਉੱਤੇ ਜਿਹੜੀ ਹੈ doorstep ਦੇ ਉੱਤੇ ਜਿਹੜਾ ਤੁਹਾਡਾ online goods ਤੁਸੀਂ services ਤੇ ਤੁਹਾਡੇ ਤੁਹਾਡੇ ਦਰਵਾਜ਼ੇ ਦੇ ਉੱਤੇ ਆਪਣੇ ਆਪ ਆ ਜਾਂਦੀ ਹੈ। ਜੇ ਕੋਈ ਤੁਸੀਂ online ਸਮਾਨ ਮੰਗਵਾਉਣਾ ਉਹ ਤਾਂ ਤੁਹਾਡੇ ਆਪਣੇ ਆਪ ਦਰਵਾਜ਼ੇ ਦੇ ਉੱਪਰ delivery boy ਆ ਜਾਊਗਾ, ਤੁਹਾਨੂੰ ਘਰੋਂ ਬਾਹਰ ਜਾਣ ਦੀ ਲੋੜ ਨਹੀਂ ਪਏਗੀ। ਤੇ ਜਿਹੜੀ ਆਨਲਾਈਨ ਹੁਣ ਤਾਂ ਤੁਸੀਂ ਇਹ ਦੇਖੋ ਕਿ ਆਨਲਾਈਨ ਦੇ ਜੇ ਈ ਕਮਰਸ ਚੱਲਿਆ, ਆਨਲਾਈਨ ਸਰਵਿਸਿਸ ਚੱਲਦੀਆਂ ਸੀ, ਗੁੱਡਸ ਚੱਲਦਾ ਸੀ, ਹੁਣ ਇਸ ਟਾਈਮ ਦੇ ਵਿੱਚ ਅਸੀਂ ਆਨਲਾਈਨ ਸਟੱਡੀ ਵੀ ਕਰ ਰਹੇ ਹਾਂ। ਸਭ ਤੋਂ ਵੱਡੀ ਐਗਜ਼ਾਮਪਲ ਸਾਡੀ ਹੈ ਆਨਲਾਈਨ ਸਟੱਡੀ ਹੈ, ਜ਼ੂਮ ਐਪ ਆਈ ਹੈ, ਜ਼ੂਮ ਐਪ ਦੇ ਥਰੂ ਕਲਾਸਿਸ ਚੱਲ ਰਹੀਆਂ ਨੇ ਇਸ ਟਾਈਮ ਦੇ ਵਿੱਚ। ਔਰ ਬੱਚਿਆਂ ਦਾ ਜ਼ਿਆਦਾ ਲੋਸ ਨਹੀਂ ਹੋਇਆ ਇਸ ਲੋਕਡਾਊਨ ਸਮੇਂ ਦੇ ਵਿੱਚ, ਕਿਉਂਕਿ ਉਹਨਾਂ ਨੇ ਟੀਚਰ ਦੇ ਨਾਲ ਫੇਸ ਟੂ ਫੇਸ ਗੱਲਬਾਤ ਕੀਤੀ ਹੈ, ਜਿਹੜਾ ਕਿ ਬਹੁਤ ਵਧੀਆ ਜਿਹੜਾ ਇਸ ਟਾਈਮ ਦੇ ਉੱਤੇ ਈ ਕਮਰਸ ਨੇ ਇਹ ਮਤਲਬ ਬੱਚਿਆਂ ਦੇ ਫਾਇਦੇ ਦੀ ਇਹ ਗੱਲ ਕੀਤੀ ਹੈ ਕਿ ਫੇਸ ਟੂ ਫੇਸ ਸਟੂਡੈਂਟਸ ਨਾਲ ਗੱਲਬਾਤ ਕਰਕੇ ਉਹਨਾਂ ਦੀ ਸਟੱਡੀ ਕਰਵਾਈ ਹੈ ਮਤਲਬ ਟੀਚਰਸ ਨੇ, ਤੇ ਬੱਚਿਆਂ ਨੂੰ ਵੀ ਹੌਸਲਾ ਹੋ ਜਾਂਦਾ ਕਿ ਅਸੀਂ ਜਿਹੜਾ ਆ ਟੀਚਰਸ ਨੂੰ ਦੇਖ ਲਿਆ, ਉਹਨਾਂ ਨੂੰ ਫੇਸ ਟੂ ਫੇਸ ਜਿਹੜੇ ਆ ਇੰਪ੍ਰੈਸ਼ਨ ਪਤਾ ਚੱਲ ਜਾਂਦਾ ਕਿ ਸਾਡਾ ਟੀਚਰ ਸਾਡੇ ਨਾਲ ਕਿਵੇਂ ਗੱਲਬਾਤ ਕਰ ਰਿਹਾ। ਕਿੱਥੇ ਫੋਨ ਰਾਹੀਂ ਹੋਣੀ ਜਾਂ ਘਰੇ ਬੈਠੇ ਰਹਿਣਾ ਸੀਗਾ ਅਸੀਂ, ਤੇ ਹੁਣ ਈ ਕਮਰਸ ਆ ਸਾਡੇ ਕੋਲ, ਇਹਦੇ ਨਾਲ ਇਲੈਕਟ੍ਰੋਨਿਕ ਢੰਗ ਦੇ ਨਾਲ ਅਸੀਂ ਲਰਨਿੰਗ ਕਰ ਰਹੇ ਹਾਂ, ਈ ਲਰਨਿੰਗ ਕਹਿ ਰਹੇ ਹਾਂ। ਯੂਟਿਊਬ ਦੇ ਉੱਤੇ ਸਾਡੇ ਕੋਲ ਇਹਦੇ ਨਾਲ ਰਿਲੇਟਡ ਕਿੰਨੇ ਜ਼ਿਆਦਾ ਜਿਹੜੀਆਂ ਵੀਡੀਓਜ਼ ਬਣੀਆਂ ਹੋਈਆਂ ਨੇ, ਜਿਹੜੀਆਂ ਕਿ ਸਟੂਡੈਂਟਸ ਦੇ ਵਾਸਤੇ ਬਹੁਤ ਹੀ ਜ਼ਿਆਦਾ ਲਾਹੇਵੰਦ ਨੇ, ਤੇ ਸਟੂਡੈਂਟਸ ਜਿਹੜੀ ਆਪਣੀ ਸਟੱਡੀ ਨੂੰ ਕੰਟੀਨਿਊ ਰੱਖ ਪਾਏ ਨੇ ਇਹਦੇ ਥਰੂ। ਇਸ ਲਈ ਜਿਹੜਾ ਈ ਕਮਰਸ ਸਾਡੇ ਲਈ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜਾ ਫਾਇਦੇਮੰਦ ਸਾਬਿਤ ਹੋ ਰਿਹਾ ਹੈ ਕਿ ਇਸ ਮਹਾਮਾਰੀ ਦੇ ਉੱਤੇ ਚੱਲਦਿਆਂ ਸਾਨੂੰ ਇਸ ਚੀਜ਼ ਨੇ ਬਹੁਤ ਜ਼ਿਆਦਾ ਸਟੱਡੀ ਨੂੰ ਖਾਸ ਕਰਕੇ ਬਚਾ ਕੇ ਰੱਖਿਆ। ਈਜ਼ੀ ਪੇਮੈਂਟ ਐਂਡ ਆਟੋਮੈਟਿਕ ਪੇਮੈਂਟ ਮੈਥਡ ਵਿਦ ਕ੍ਰੈਡਿਟ ਕਾਰਡ ਔਰ ਕੈਸ਼ ਔਨ ਡਿਲੀਵਰੀ, ਜਿਹੜਾ ਈ ਕਮਰਸ ਦੇ ਵਿੱਚ ਆ ਕ੍ਰੈਡਿਟ ਕਾਰਡ ਰਾਹੀਂ ਜਾਂ ਕੈਸ਼ ਔਨ ਡਿਲੀਵਰੀ ਦੇ ਉੱਤੇ ਤੁਸੀਂ ਜਿਹੜਾ ਵਾ ਪੇਮੈਂਟ ਕਰ ਸਕਦੇ ਹੋ, ਇਹ ਪੇਮੈਂਟ ਦਾ ਮੈਥਡ ਹੈ ਇਹਦਾ। ਈ ਕਮਰਸ ਅਵੇਲੇਬਲ 24 ਆਰ, ਜਿਹੜੀ ਈ ਕਮਰਸ ਆ ਉਹ 24 ਘੰਟੇ ਸਾਡੇ ਕੋਲ ਰਹਿੰਦੀ, ਅਸੀਂ ਪਹਿਲਾਂ ਵੀ ਮਤਲਬ ਪੜ੍ਹ ਚੁੱਕੇ ਹਾਂ ਇਹ। You purchase any item with your demand, you can shopping online on worldwide. ਜਿਹੜੀ ਤੁਸੀਂ ਆਨਲਾਈਨ ਸ਼ੋਪਿੰਗ ਉਹ ਵਰਲਡ ਵਾਈਡ ਵਿੱਚ ਕਰ ਸਕਦੇ ਹਾਂ, ਕੋਈ ਤੁਹਾਡੇ ਕੋਲ ਕੋਈ ਇਹ ਲਿਮਿਟੇਸ਼ਨ ਨਹੀਂ ਹੁੰਦੀਆਂ ਕਿ ਅਸੀਂ ਜਿਹੜੀਆਂ ਵਾ ਲਿਮਿਟ ਦੇ ਵਿੱਚ ਹੀ ਇੰਨੇ ਕੁ ਬਾਜ਼ਾਰ ਦੇ ਵਿੱਚ ਹੀ ਅਸੀਂ ਜਾਣਾ ਆ, ਸਾਡਾ ਟਾਈਮ ਹੋ ਰਿਹਾ ਵਾ, ਅਸੀਂ ਜਾ ਨਹੀਂ ਸਕਦੇ। ਬਹੁਤ ਜ਼ਿਆਦੀਆਂ ਵੈਬਸਾਈਟਸ ਸਾਡੇ ਕੋਲ ਨੇ ਜਿਹੜੀਆਂ ਕਿ ਤੁਸੀਂ ਆਪਣੀਆਂ ਉਹਨੂੰ ਵੈਬਸਾਈਟਸ ਨੂੰ ਕਰ ਸਕਦੇ ਆ, ਵੈਬਸਾਈਟਸ ਦੇ ਉੱਤੇ ਜਾ ਕੇ ਆਪਣੀ ਜਿਹੜੀ ਸ਼ੋਪਿੰਗ ਆ ਤੁਸੀਂ ਆਨਲਾਈਨ ਕਰ ਸਕਦੇ। ਇਸ ਦੇ ਨਾਲ ਸਾਡੇ ਟਾਈਮ ਦੀ ਵੀ ਬੱਚਤ ਹੁੰਦੀ ਆ ਤੇ ਸਾਨੂੰ ਵਰਸਟ ਆਫ ਵਰਾਇਟੀ ਵੀ ਜਿਹੜੀ ਮਿਲਦੀ ਹੈ। ਪ੍ਰੋਵਾਈਡਸ ਅ ਯੂਨੀਫਾਰਮ ਪਲੇਟਫਾਰਮ ਫਾਰ ਇਨਫੋਰਮੇਸ਼ਨ ਐਕਸਚੇਂਜ, ਇਨਫੋਰਮੇਸ਼ਨ ਐਕਸਚੇਂਜ ਕਰਨ ਦੇ ਲਈ ਵੀ ਸਾਡੇ ਕੋਲ ਈ ਕਮਰਸ ਆ ਕਿ ਅਸੀਂ ਆਪਣੀ ਇਨਫੋਰਮੇਸ਼ਨ ਇੰਟਰਚੇਂਜ ਕਰ ਸਕਦੇ ਹਾਂ, ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ। ਇਸ ਲਈ ਹੁਣ ਜੇ ਤੁਹਾਨੂੰ ਸਾਰਿਆਂ ਨੂੰ ਹੋਵੇਗਾ ਕਿ ਈ ਕਮਰਸ ਦੇ ਬਾਰੇ ਤਾਂ ਕਾਫੀ ਕੁਝ ਪਤਾ ਚੱਲ ਹੀ ਗਿਆ ਹੋਏਗਾ ਕਿ ਈ ਕਮਰਸ ਹੈ ਕੀ ਆ, ਲੈਣ ਦੇਣ ਆ ਇਲੈਕਟ੍ਰੋਨਿਕ ਢੰਗ ਦੇ ਨਾਲ ਕਰਨ ਵਾਲਾ, ਜਿਹੜਾ ਅਸੀਂ ਕੰਮ ਕਰਦੇ ਇਲੈਕਟ੍ਰੋਨਿਕ ਢੰਗ ਦੇ ਨਾਲ ਜਿਹੜੀ ਪੇਮੈਂਟ ਕਰਦੇ ਹਾਂ ਜਾਂ ਅਸੀਂ ਉਹਨਾਂ ਦੇ ਤੋਂ ਵੈਬਸਾਈਟ ਤੋਂ ਆਪਣਾ ਸਮਾਨ ਲੈਂਦੇ ਹਾਂ। ਇਸ ਲਈ ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਪ੍ਰੈਕਟੀਕਲੀ ਕਰਕੇ ਦਿਖਾਊਂਗੀ ਕਿ ਵੈਬਸਾਈਟਸ ਨੂੰ ਅਸੀਂ ਕਿਵੇਂ ਮਤਲਬ ਕਿ ਕਰ ਸਕਦੇ ਹਾਂ, ਵੈਬਸਾਈਟ ਨੂੰ ਸਰਚ ਕਿਵੇਂ ਕਰ ਸਕਦੇ ਹਾਂ, ਵੈਬਸਾਈਟ ਦੇ ਉੱਤੇ ਅਸੀਂ ਜਾ ਕਿਵੇਂ ਸਕਦੇ ਹਾਂ। ਹੁਣ ਮੈਂ ਇਹਨਾਂ ਦਾ ਤੁਹਾਨੂੰ ਦੱਸ ਦਿੱਤਾ ਕਿ ਟ੍ਰੈਡੀਸ਼ਨਲ ਕਮਰਸ ਕੀ ਆ, ਈ ਕਮਰਸ ਕੀ ਆ, ਜਾਂ ਈ ਕਮਰਸ ਦੇ ਉੱਤੇ ਅਸੀਂ ਕਿਵੇਂ ਮਤਲਬ ਕੰਮ ਕਰਦੇ, ਈ ਲਰਨਿੰਗ ਆ ਸਾਡੀ, ਪੇਮੈਂਟ ਕਿਵੇਂ ਕਰਦੇ ਹਾਂ। ਇਸ ਲਈ ਮੈਂ ਤੁਹਾਨੂੰ ਥੋੜ੍ਹਾ ਜਿਹਾ ਪ੍ਰੈਕਟੀਕਲ ਕਰਕੇ ਦਿਖਾਉਂਗੀ ਕਿ ਤੁਸੀਂ ਉਹਨਾਂ ਨੂੰ ਓਪਨ ਜਿਹੜੀਆਂ ਵੈਬਸਾਈਟਸ ਨੂੰ ਕਿਵੇਂ ਕਰ ਸਕਦੇ। ਜਿਵੇਂ ਕਿ ਸਿੰਪਲੀ ਅਸੀਂ ਇਹਨੂੰ ਓਪਨ ਕਰ ਸਕਦੇ ਹਾਂ, ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈਗੇ ਇਹਨਾਂ ਦੇ ਕਿ ਅਸੀਂ ਕਿਵੇਂ ਓਪਨ ਕਰਨਾ ਆ, ਕੀ ਸਾਨੂੰ ਸਾਈਟ ਦੀ ਜ਼ਰੂਰਤ ਆ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈ। ਅਤੇ ਜਸਟ ਤੁਹਾਨੂੰ ਸਾਈਟ ਦਾ ਨੇਮ ਜੇਕਰ ਪਤਾ ਆ, ਕੋਈ ਸਪੈਲਿੰਗ ਮਿਸਟੇਕ ਵੀ ਨੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਇਹਦੇ ਵਿੱਚ
ऑप्शन मिल रहे ने, देखो कैटागरी वाइज जड़िया ने अलग अलग डिवाइसेस दिखा हुई ने, इलेक्ट्रॉनिक ने, देखो जी नाल दी नाल इन्हां ने रेट भी मैनशन किए हुए ने, घर का समान भी तुसी इस जड़िया ने इन्हां तो ईजीली परचेज कर सकते हैं। amazon.com कंपनी है जी, IGO IGO साइट, जस्ट तुसी इतने क्लिक करोगे अपने आप ताड़ी जड़ी साइट ओपन हो जाती है। देखो जी बिग सेल लिखी हुई है नाली 60% ऑफ, थोड़ी जी प्रोसेसिंग ले रहा है इंटरनेट की भी। तुसी देख सकते हो शॉपिंग करना सानू कितना सौखा, मैं हूँ भी ये ते क्लिक करूंगी शॉप करूंगी तो एक सैकेंड के बीच जड़ी है मेरा ऑर्डर चला जाऊगा उन्होंने को। एक वीक दे विच विच, वैसे तो 3 दिन बाद भी ऑर्डर मतलब सेंड कर देंगे ने वो, लेकिन एक वीक दे विच विच ताड़े कोल ताड़ा समान आ जाता। और काफ़ी कंपनीज इस तरह दियाँ हैगियाँ ने, काफ़ी वैबसाइट इस तरह दियाँ हैगियाँ ने जिहड़ियां ते सानू बहुत ज़्यादा भरोसेमंद हैगे ने, जिवें कि IGO भी इस तरह की वैबसाइट आ जिस तो तुसी जिवें दा समान मंगवाना चाहते हो, जिवें दा समान ताड़ा दिल करदा उवें दा समान मंगवा रहे हो। जेकर तुसी एक बार देख के सिलेक्ट करके ਇਹ ਜਿਹੜਾ ਸਮਾਨ ਆ ਇਹਦਾ ਬਹੁਤ ਹੀ ਜ਼ਿਆਦਾ ਮਤਲਬ ਵਿਸ਼ਵਾਸ ਵਾਲਾ ਹੁੰਦਾ, ਜਿਵੇਂ ਦਾ ਤੁਸੀਂ ਕਲਰ ਦੇਖੋਗੇ, ਜਿਵੇਂ ਦਾ ਤੁਹਾਨੂੰ ਕੱਪੜਾ ਉੱਥੇ ਉੱਪਰ ਦਿੱਤਾ ਜਾਊਗਾ ਉਵੇਂ ਦਾ ਹੀ ਉਹ ਜਿਹੜਾ ਆ ਤੁਹਾਡੇ ਕੋਲ ਪਹੁੰਚੇਗਾ। ਇਹਦੇ 'ਤੇ ਕੋਈ ਡਾਊਟ ਨਹੀਂ ਰਹਿੰਦਾ, IGO ਇਸ ਤਰ੍ਹਾਂ ਦੀ ਵੈਬਸਾਈਟ ਹੈ ਕਿ ਜਿਹਦੇ 'ਤੇ ਕੋਈ ਤੁਹਾਨੂੰ ਪ੍ਰੋਬਲਮ ਦੇ ਨਹੀਂ, 0% ਹੀ ਆ ਵੈਸੇ ਤਾਂ ਕਿ ਇਹਦੇ 'ਤੇ ਜੇਕਰ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਆ, ਕੋਈ ਵੀ ਇਹਦੇ 'ਚ ਦਿੱਕਤ ਨਹੀਂ ਆਉਂਦੀ, ਇਹਦੇ ਵਿੱਚ ਵਧੀਆ ਸਮਾਨ ਹੁੰਦਾ IGO ਦਾ। ਉਹ ਤਾਂ ਚਲੋ ਮੇਰੇ ਕਹਿਣ ਦੀ ਹੈ ਕਿ ਮੈਂ ਇਹ ਕਹਿ ਰਹੀ ਹਾਂ, ਬਾਕੀ ਤੁਸੀਂ ਆਪਦਾ ਜਿਹੜਾ ਦੇਖ ਕੇ ਸਮਾਨ ਲੈ ਸਕਦੇ ਹੋ ਕਿਸੇ ਵੀ ਜਿਹੜੀ ਵੈਬਸਾਈਟ ਤੋਂ। ਬਹੁਤ ਸਾਰੀਆਂ ਵੈਬਸਾਈਟਸ ਨੇ, ਉਹ ਆਪਦੇ ਟੇਸਟ ਦੇ ਅਕੋਰਡਿੰਗ, ਰਿਕੁਆਇਰਮੈਂਟ ਦੇ ਅਕੋਰਡਿੰਗ ਜਿਹੜਾ ਤੁਸੀਂ ਆਪਦਾ ਸਮਾਨ ਪਰਚੇਜ਼ ਕਰ ਸਕਦੇ ਹੋ। ਇਹ ਸੀਗੀਆਂ ਸ਼ਾਪਿੰਗ ਵੈਬਸਾਈਟਸ ਤੁਹਾਨੂੰ ਮੈਂ ਦਿਖਾਈਆਂ। ਹੁਣ ਮੈਂ ਤੁਹਾਨੂੰ ਜਿਵੇਂ ਕਿ ਕਸਟਮਰ ਟੂ ਕਸਟਮਰ ਦਿਖਾਈਆਂ ਸੀਗੀਆਂ, ਅਸੀਂ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ OLX ਦੇ ਉੱਤੇ ਹੈ ਤਾਂ ਜਿੱਥੋਂ ਮਰਜ਼ੀ ਤੁਸੀਂ ਸਮਾਨ ਜਿਹੜਾ ਇਹਦਾ ਦੇਖ ਸਕਦੇ ਹੋ, ਲੇਕਿਨ ਮੈਂ ਪੰਜਾਬ ਦਾ ਓਪਨ ਕਰ ਰਹੀ ਹਾਂ। ਤੁਸੀਂ ਆਪਣਾ ਸਮਾਨ ਇਹਦੇ 'ਤੇ, ਆ ਮੈਂ ਪੰਜਾਬ ਇੱਥੇ ਲਿਖਿਆ, ਤੁਸੀਂ ਇੰਡੀਆ ਵੀ ਕਰ ਸਕਦੇ ਆ ਆਪਣੀ ਲੋਕੇਸ਼ਨ ਦੇ ਅਕੋਰਡਿੰਗ। ਜਿਵੇਂ ਕਿ ਇਹ ਤੁਸੀਂ ਇਹ ਕਾਰ ਬਾਏ ਕਰਨੀ ਹੈ, ਇਹਦਾ ਰੇਟ ਪ੍ਰੋਪਰਲੀ ਤੁਹਾਨੂੰ ਦਿੱਤਾ ਹੋਇਆ ਸਾਰਾ ਕੁਛ, ਇਹਦਾ ਇਹਦੀ ਪੂਰੀ ਡਿਟੇਲ ਤੁਹਾਨੂੰ ਇਹਦੇ ਉੱਤੇ ਓਪਨ ਹੈਗੀ। ਟੂਡੇ ਅੱਜ ਦੀ ਇਹਨਾਂ ਦੀ ਹੋਈ ਐਡ ਜਿਹੜੀ ਆ ਦਿੱਤੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਪ੍ਰੋਪਰਲੀ ਇੱਥੇ ਫੋਨ ਨੰਬਰ ਆਹ ਸ਼ੋ ਹੋ ਜੂਗਾ ਇਹਨਾਂ ਦਾ ਨੰਬਰ, ਇੱਥੇ ਤੁਸੀਂ ਕਾਲ ਕਰਕੇ ਜੇਕਰ ਜਿਵੇਂ ਇਹ ਕਾਰ ਤੁਸੀਂ ਪਰਚੇਜ਼ ਕਰਨੀ ਆ ਅਤੇ ਨੰਬਰ ਦਿੱਤਾ ਹੋਇਆ ਪ੍ਰੋਪਰਲੀ ਇਹਦਾ ਦਿੱਤਾ ਹੋਇਆ ਕਿ ਇਹ ਕਦੋਂ ਦੀ ਜਿਹੜੀ ਆ ਹੈਗੀ ਆ, ਕਿੰਨਾ ਚੱਲੀ ਹੈ, ਕਿਹੜੇ ਈਅਰ ਦੀ ਹੈ। C2C ਦੀ ਇਗਜ਼ੈਂਪਲ ਹੈ ਜੀ, OLX ਐਂਡ ਕਵਿਕਰ ਤੁਹਾਨੂੰ ਦੱਸਿਆ ਸੀ ਮੈਂ, ਕੰਜ਼ਿਊਮਰ ਟੂ ਕੰਜ਼ਿਊਮਰ, ਜਿਹਦੇ ਵਿੱਚ ਕੋਈ ਵੀ ਤੁਹਾਡੇ ਕੋਲ ਏਜੰਟ ਨਹੀਂ ਹੈ ਕਿ ਜਿਹਨੇ ਤੁਹਾਡਾ ਥਰਡ ਪਾਰਟਨਰ ਨਹੀਂ ਹੁੰਦਾ ਕਿ ਜਿਹੜਾ ਤੁਹਾਡੇ ਕੋਲ ਪੈਸੇ ਦਾ ਜ਼ਿਆਦਾ ਲਏ, ਜੇ ਜਿੰਨੇ ਪੈਸੇ ਉਹਨਾਂ ਨੇ ਕਹੇ ਆ ਬਾਕੀ ਤੁਸੀਂ ਆਪਦਾ ਰੇਟ ਬਣਾ ਕੇ ਉਹਦਾ ਡਾਇਰੈਕਟ ਤਰੀਕੇ ਦੇ ਨਾਲ ਜਿਹੜਾ ਤੁਸੀਂ ਲੈ ਸਕਦੇ ਆ ਸਮਾਨ। ਤੁਸੀਂ ਦੇਖ ਹੀ ਰਹੇ ਹੋ ਫਾਈਨ ਸਕਾਰ ਨੇ, ਜੇਕਰ ਅਸੀਂ ਤੁਸੀਂ ਕੁਛ ਹੋਰ ਫਿਲ ਕਰਦੇ ਹਾਂ।
देख रहे हो घर का समान भी ये उत्ते जो अपलोड कीतिया हुई ने पिक्चर्स लोड मोर होर भी तुसी जड़ियां देख सकते हैं ये देखो जी करे बैठ के तुसी घर के समान की उस टाइम ही फोटो लैके तुसी अपलोड कर सकते हो सिर्फ तुहानू इहदे ते अपना एक अकाउंट बनाने की जरूरत आ तुसी अकाउंट बनया होना चाहिए तुहाडा इहदे ते प्रॉपरली देख सकते हो तुसी घर का समान किवें चेयर सोफा सैट वगैरह दिते हुए ने स्पीकर देख लें स्पीकर जेड़ी है साड़ी भारती वैबसाइट हैगी है देखो जी फ्लैट भी दिते हुए ने फीचर भी दिते होंगे ने तुसी बहुत ही तसली करके जिहड़ा अपना समान आ इहदे लै सकते हैं दे सकते हैं इहदे विच लैण देण करना बहुत ही ईजी हो जाता देखो बाय लिखा हुआ रेंट ते लिखा हुआ पीजी लैना तुसी पीजी है प्रोजेक्ट्स ने कमर्शियल आ एग्रीकल्चर आ हरेक तरीके का जिहड़ा तुहाडा समान आ इहदे ते तुसी वेच भी सकते हैं ते खरीद भी सकते हैं बहुत ही सौखा जिहड़ा इहदे नाल साडा काम हो जाता कोई टाइम नहीं लगता तुसी इहदी प्रॉपरली इहनां नाल डायरैक्ट फोन नंबर एड्रैस वगैरह दिते होंगे तुहानूं ज़्यादा लभण की लोड़ नहीं तुसी वैबसाइट के उत्ते जाओ उत्थे सर्च करो जिस चीज़ की रिक्वायरमेंट आ तुहाडी जो तुसी खरीदना आ जो तुसी वेचना आ उहदे नाल तुहानूं जिहड़ा आ इहदे उत्ते बहुत सहूलत दिती गई है फोटोज़ तुसी उहदियां ज़्यादा पा सकते हैं उहनूं हरेक एंगल तो दिखा सकते हैं कस्टमर नूं ते इसलिए जिहड़ा इह साडे वास्ते घट टाइम दे विच सौखा तरीका है चीज़ां नूं खरीदना ते वेचना ईबे साइट्स नूं फीचर्स देख सकते हैं तुसीं इहनां दे कि इहनां दा की फीचर आ किवें ये सानू जिहड़ा बेनीफिशियल हो सकदियां ने प्रॉपर फीचर दिते हुए ने इन्हें तुसी फीचर नू देख के फिर तुसी जिहड़ा अपना समान आ लै सकदे जिवें कि इत्थे लिखा होया मार्केट प्लेस आ वर्ल्ड वाइड मार्केट प्लेस आ फिक्स प्राइस ने ट्रस्ट फैक्टर आ लो फीस आ इन्हां दी इहदा तुसी हुण देखना इहदे विच वी तुसी ईबे दी जिहड़ी आ असीं देख रहे हां साइट उहदे विच तुसी देख सकदे आ फीचर पहलो देख सकदे आ उहदे फीचर तो बाद तुसी उन्हां दी जिहड़ी आ साइट दे उपर जा सकते हैं जे तुहानूं कुछ अच्छा लगता तां तुसी उत्थों परचेज कर सकते हैं जे तुहानूं रेट सही नहीं लगदे फीचर दे अकॉर्डिंग नहीं लगता तां तुसी उन्हूं नहीं देख सकते क्योंकि तुहाडे च सारा कुछ अवेलेबल हुंदा कि साइट दे बारे सब कुछ दस्या हुंदा कल्लियां पिक्चर्स ही नहीं हुंदियां उन्हां दे बारे ईच एंड एवरीथिंग मैनशन कीता हुंदा साइट्स वैबसाइट्स दे उपर तां तुसी देख रहे हां रेट नाल रिलेटिड जिहड़ी अपने कोल समान पिया होया देखो जी डेली रेट्स हैं एक वेबसाइट आ जिहदे बारे में तुहानूं दस्सण जा रही हां बेवकूफ तुसी नाम तो थोड़ा लगेगा तुहानूं लेकिन इहदे उत्ते जिहड़ा सानूं समान जिहड़ा
बहुत ज्यादा वधिया मिलता और घट रेटा के उत्ते मिलता मेरे अकॉर्डिंग घट रेटा के उत्ते मिलता और जो मैरिज वगैरह पर जाना जेकर कोई ट्रेंड्स के अकॉर्डिंग कपड़े लेने ने कोई फैशनेबल कपड़े लेने ने और खास करके जो कोई खास हीरो जिहदा कोई फेवरेट हैगा ओहदे उत्ते तुसी जिहड़ा है ना इहदे उत्ते जेकर webacook.com ते जाओगे ना तो हीरोज़ के कपड़े उन्होंने एक्सेसरीज उन्होंने कोई तुसी शूज़ उन्होंने लेने ने कोई उन्होंने सनग्लासिस तुहानू पसंद ने कोई इवें दा तुसी समान लेना चाह रहे हो तो वह तुहानू इस वैबसाइट के उत्तों बहुत ही ईजीली मिल जाएंगे। आ देखो नाल दी नाल स्टैंडर्ड दिता होया कलर दिते हुए ने डिजाइनिंग अलग अलग तुसी चूज करके अपनी ले सकते हो और तुसी देख ही रहे हो कि इस टाइम पर मैं तुहानू दिखा रही हाँ और मैं शॉपिंग भी जे करनी हो सिलेक्ट करके कि ज़्यादा मेरे को वरायटी आ इतने और यदि शॉपिंग मैं कुछ ही समय के जी शॉपिंग कर सकती हूँ बहुत ईजी मैथड है। अलग अलग दिते हुए ने देखो जी वूमेन दा किड्स दा मैन दा हुण इहदे ते तुसी चूज कर सकते हैं ईजी अलग अलग दिता हुआ इहदे ते चूज कर सकते हैं तुसी अंडर 399 लैना 699 लैना जां 999 लैना 999 इहदे उत्तों किहड़ा तुसी जिहड़ा चूज करके उहदे अकॉर्डिंग जिहड़ी अपनी आ लै सकदे साइजिज प्रॉपरली दिते हुंदे ने कलर प्रॉपरली दिता है। इह वी साइट बहुत ही ज़्यादा वधिया साइट हैगी है इहदे उत्ते वी जिहड़ा कोई डाउट नहीं रहिंदा साडे नूं जे कोई असीं कोई समान लैने आ इहदे ते ते कोई साडी इहदे विच प्रॉब्लम नहीं आउंदी समान दे विच बहुत वधिया क्वालिटी दा जिहड़ा समान इत्थों सानूं myntra.com तों मिल जांदा है और बहुत अच्छी क्वालिटी भी हुंदी है जी। एक मैं तुहानू bevacook.com दसी आ बहुत वधिया जिन्हां दे हीरोज वगैरह पसंद ने जिन्हां नू वो लै सकदे myntra भी वैबसाइट बहुत ज़्यादा अच्छी है जिहदे ते कोई इन्हां दी डाउट नहीं रहिंदा गा प्रॉब्लम नहीं आउंदी कि कोई इन्हां दे कपड़े दे विच जां कोई समान तुसीं इत्थों तों परचेज करदे आ तां कोई भी तरह की दिक्कत नहीं आउंदी इहदे विच। एक होर हैगी आ वैबसाइट जिहदे तों तुसीं बहुत घट रेट दे विच समान लैणा होए तो माई विशाल विशाल मैगा मार्ट तुसी सारिया ने सुनिया ही होगा विशाल मैगा मार्ट विशाल मैगा मार्ट दी वैबसाइट है जी माई विशाल माई विशाल देखो जी तुसी शर्ट मिल रही है तुहानू सिर्फ 299 रुपए दे विच शॉप नाउ करोगे तो इतने शॉप नाउ हो जाऊगा तुहाडा कि तुसी परचेज करनी है तो बेस्ट सैलर जीन्स टॉप्स अलग अलग ड्रेसिस तुसी इत्थों लै सकदे हो जे ब्रांड लेना तो ब्रांड भी लै सकते हैं देखो जी दो तुसी लाओगे तो तुहानू इन्ने रेट दे विच मिलेंगे किवें दे ऑप्शन है बैक साइड तो भी दिखा रहे ने फ्रंट साइड तो भी दिखा रहे ने इसलिए हुण असी अपने टेस्ट अपना रिक्वायरमेंट अपनी अकॉर्डिंग टू बजट वैबसाइट चूज करना हुण तुहाडा काम आ जी तुसीं किहो जी वैबसाइट दे उत्तों खरीदना पसंद करोगे और जेकर कोई चीज़ तुसीं खरीदनी आ जां वेचनी आ
ਕਿਵੇਂ ਦੀ ਵੈਬਸਾਈਟ ਦੇ ਉੱਤੇ ਤੁਸੀਂ ਵੇਚ ਸਕਦੇ ਹੋ ਤੇ ਖਰੀਦ ਸਕਦੇ ਹੋ ਇਹ ਹੁਣ ਤੁਹਾਡੀ ਚੋਇਸ ਹੈ ਜੀ ਤੁਹਾਡੀ ਚੋਇਸ ਹੈਗੀ ਹੈ ਕਿ ਤੁਸੀਂ ਕਿੱਥੋਂ ਖਰੀਦਣਾ ਤੇ ਵੇਚਣਾ ਪਸੰਦ ਕਰੋਗੇ ਥੈਂਕਸ ਟੂ ਆਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਅਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰਾ ਪ੍ਰੈਕਟੀਕਲ ਕੀਤਾ ਹੋਇਆ ਅਤੇ ਥਿਓਰੀਟੀਕਲ ਦੋਨਾਂ ਦਾ ਸਮਝ ਆ ਗਈ ਹੋਊਗੀ ਕਿ ਈ ਕਮਰਸ ਕਹਿੰਦੇ ਕਿਹਨੂੰ ਨੇ ਅਤੇ ਈ ਕਮਰਸ ਦੁਆਰਾ ਅਸੀਂ ਕੀ ਫਾਇਦੇ ਲੈ ਸਕਦੇ ਹਾਂ ਅਤੇ ਇਹਦੇ ਨਾਲ ਹੀ ਮਤਲਬ ਮੈਂ ਇਹ ਆਪਣਾ ਪੂਰਾ ਕਰਦੀ ਹਾਂ ਈ ਕਮਰਸ ਦਾ ਟੋਪਿਕ ਜੇਕਰ ਕਿਸੇ ਦੀ ਕੋਈ ਕੇਰੀ ਜਾਂ ਕੋਈ ਕੁਐਸਚਨਸ ਆ ਤੇ ਮੈਨੂੰ ਉਹ ਪੁੱਛ ਸਕਦੇ ਇਹਦੇ ਨਾਲ ਹੀ ਤੁਹਾਨੂੰ ਮੈਂ ਸਾਰਿਆਂ ਨੂੰ ਇੱਕ ਗੱਲ ਰਿਕੁਐਸਟ ਜ਼ਰੂਰ ਕਰੂੰਗੀ ਕਿ ਜਿਹੜਾ ਕੋਆ ਦਾ ਚੱਲ ਰਿਹਾ ਹੈ ਮਿਸ਼ਨ ਫਤਿਹ ਮਿਸ਼ਨ ਚੱਲ ਰਿਹਾ ਹੈ ਮਿਸ਼ਨ ਫਤਿਹ ਕਰਨਾ ਹੈ ਅਸੀਂ ਸਾਰਿਆਂ ਨੇ ਸਹਿਯੋਗ ਦੇਣਾ ਇਸ ਕੰਮ ਦੇ ਵਿੱਚ ਜਿੰਨੇ ਜਾਣੇ ਵੀ ਮੇਰੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਮੈਂ ਕਿ ਤੁਸੀਂ ਆਪਣਾ ਜਿਹੜਾ ਜ਼ਰੂਰ ਇਹਦੇ ਵਿੱਚ ਸਹਿਯੋਗ ਦਿਓ ਸੋਸ਼ਲ ਡਿਸਟੈਂਸ ਰੱਖੋ ਅਤੇ ਆਪਣੀ ਜਿਹੜੀ ਆ ਘਰ ਦੇ ਵਿੱਚ ਬਜ਼ੁਰਗਾਂ ਦਾ ਬੱਚਿਆਂ ਦਾ ਧਿਆਨ ਰੱਖੋ ਉਹਨਾਂ ਨੂੰ ਘਰ ਤੋਂ ਬਾਹਰ ਨਾ ਕੱਢੋ ਇਹ ਸਾਰਿਆਂ ਦੇ ਅੱਗੇ ਰਿਕੁਐਸਟ ਹੈ ਆਪਣੇ ਹੱਥ ਵਾਰ ਵਾਰ ਧੋਵੋ ਮਾਸਕ ਲਗਾ ਕੇ ਹੀ ਬਾਹਰ ਜਾਓ ਅਤੇ ਇਹਦੇ ਨਾਲ ਜਿਹੜੀ ਆ ਅਸੀਂ ਆਪਣਾ ਕਰੋਨਾ ਤੋਂ ਜਿੱਤ ਪ੍ਰਾਪਤ ਕਰ ਸਕਾਂਗੇ ਆਪਣੇ ਅਕੋਰਡਿੰਗ ਸਾਰਾ ਆਪਣਾ ਮਾਹੌਲ ਕ੍ਰੀਏਟ ਕਰਾਂਗੇ ਅਤੇ ਅਸੀਂ ਆਪਣਾ ਜਿਹੜਾ ਕਰੋਨਾ ਤੋਂ ਹਰ ਹਾਲਤ ਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਕਰ ਸਕਾਂਗੇ ਔਰ ਜਿਹੜਾ ਵਿਰਚੁਅਲ ਜੌਬ ਚੱਲ ਰਿਹਾ ਜਿਹੜੇ ਆਪਣੇ ਸਟੂਡੈਂਟਸ ਨੇ ਆਈ ਟੀ ਆਈਜ਼ ਕੀਤੇ ਹੋਏ ਉਹ ਸਟੂਡੈਂਟਸ ਲਈ ਬਹੁਤ ਵਧੀਆ ਮੌਕਾ ਹੈ ਕੈਂਡੀਡੇਟ ਆਪਣਾ ਰਜਿਸਟ੍ਰੇਸ਼ਨ ਆਰਾਮ ਨਾਲ ਉਹਦੇ 'ਤੇ ਕਰ ਸਕਦਾ ਹੈ ਅਤੇ ਨਾਲੇ ਕੰਪਨੀ ਦੀਆਂ ਵੈਕੰਸੀਜ਼ ਨੂੰ ਸਰਚ ਕਰ ਸਕਦਾ ਉਹਦੇ 'ਤੇ ਵਿਰਚੁਅਲ ਜੌਬ ਫੇਅਰ ਦਾ ਜਿਹੜਾ ਲਿੰਕ ਆ ਮੈਂ ਤੁਹਾਨੂੰ ਉਹ ਇੱਕ ਵਾਰ ਦੁਬਾਰਾ ਵੀ ਦਿਖਾ ਦਿੰਦੀ ਹਾਂ ਜਿਹੜਾ ਲਿੰਕ ਦਿੱਤਾ ਹੋਇਆ ਉਹਦੇ 'ਤੇ ਤੁਸੀਂ ਆਰਾਮ ਦੇ ਨਾਲ ਉੱਥੇ ਜਾ ਕੇ ਆਪਣਾ ਜਿਹੜਾ ਕਰ ਸਕਦੇ ਹਾਂ ਦੇਖੋ ਜੀ ਇਹ ਲਿੰਕ ਹੈ ਇਹਨਾਂ ਦੇ ਉੱਤੇ ਤੁਸੀਂ ਜਿਹੜਾ ਆਪਣਾ ਸਕਰੀਨਸ਼ੋਟ ਵੀ ਲੈ ਸਕਦੇ ਹਾਂ ਵਿਰਚੁਅਲ ਜੌਬ ਫੇਅਰ ਜਿਹੜਾ ਕਿ ਤੁਸੀਂ ਪਹਿਲਾਂ ਕੈਂਪਸ ਦੇ ਵਿੱਚ ਲੱਗਦਾ ਸੀਗਾ ਸਾਡੇ ਜੌਬ ਫੇਅਰ ਹੁਣ ਅਸੀਂ ਔਨਲਾਈਨ ਲਗਾ ਰਹੇ ਹਾਂ ਲੁਧਿਆਣਾ ਦੇ ਵਿੱਚ ਪਟਿਆਲਾ ਦੇ ਵਿੱਚ ਲੱਗ ਚੁੱਕੇ ਨੇ ਹਰੇਕ ਡਿਸਟ੍ਰਿਕਟ ਦੇ ਵਿੱਚ ਹਰੇਕ ਸਟੇਟ ਦੇ ਵਿੱਚ ਇਹ ਲੱਗਣਗੇ ਇਸ ਲਈ ਤੁਸੀਂ ਜ਼ਰੂਰ ਹਿੱਸਾ ਲੈਣਾ ਜੀ ਇਹਦੇ ਵਿੱਚ ਥੈਂਕ ਯੂ ਜੇਕਰ ਕਿਸੇ ਦੀ ਕੋਈ ਕੁਐਰੀ ਹੈਗੀ ਹੈ ਕੋਈ ਕੁਐਸਚਨਸ ਨੇ ਤਾਂ ਪੁੱਛ ਸਕਦੇ ਆ ਮੈਨੂੰ ਤੁਸੀਂ ਈ ਕਮਰਸ ਨਾਲ ਰਿਲੇਟਿਡ ਈ ਕਮਰਸ ਜਿਸ ਵੀ ਚੀਜ਼ ਦੇ ਕਿਸੇ ਵੀ ਅੱਗੇ ਈ ਆ ਗਿਆ ਜਦ ਤਾਂ ਉਹ ਇਲੈਕਟ੍ਰੋਨਿਕ ਬਣ ਗਏ ਲੇਕਿਨ ਇਹ ਕਿਸੇ ਡਿਵਾਈਸ ਤੋਂ ਬਿਨਾਂ ਪੋਸੀਬਲ ਨਹੀਂ ਹੈ ਇੰਟਰਨੈਟ ਤੋਂ ਬਿਨਾਂ ਨੈਟਵਰਕਿੰਗ ਤੋਂ ਬਿਨਾਂ ਇਹ ਪੋਸੀਬਲ ਨਹੀਂ ਹੈ I think ma'am you any query anyone so ma'am I think sara well explained thi ga sara samajh aa gaya hello anu verma thoda hand raise do you have any query anu verma please unmute karo apne aap nu anu verma deep kaur query hai ki bachcha ko thodi hello hand raise hai thoda deep kaur ਕਿਸੇ ਦੀ ਕੋਈ ਕੁਐਰੀ ਹੈ ਕੋਈ ਕੁਐਸਚਨ ਆ ਈ ਕਮਰਸ ਨਾਲ ਰਿਲੇਟਡ ਤਾਂ ਪੁੱਛ ਸਕਦੇ ਹੋ ਤੁਸੀਂ ਮੈਨੂੰ ਦੀਪ ਕੌਰ ਦੀਪ ਕੌਰ ਨੋ ਓਕੇ ਗੁਰਪ੍ਰੀਤ ਮੈਮ ਥੈਂਕ ਯੂ ਆਲ ਥੈਂਕ ਯੂ ਸਟੂਡੈਂਟਸ ਥੈਂਕ ਯੂ ਟੂ ਆਲ ਓਕੇ ਜੀ ਥੈਂਕਸ